ਵਾਹਿ ਗੁਰੂ ਚੇਤੇ ਸਨ ਸੋ ਗਲੀ ਰੱਖੀਆਂ ਸੋ ਗਲੀ ਰੱਖੀਆਂ ਦਿਵਸ ਰਾਤ ਦਾਈ ਦਇਆ ਸਗਲ ਜਗ
ਠੰਗਿਆਈਆਂ ਬੁਰਿਆਈਆਂ ਵਾਚੈ ਗੁਰ ਮਹਾਰੂ ਕਰਮੀਆਂ ਪੋਹਾ ਪਰਮੀ ਕਿਨੇ ਟਕਰੂ ਜਿਨੀ ਨਾਮ ਤੇ ਆਇਆ ਦੇਵ ਸ਼ਕਤ ਕਾਲ ਨਾਮ ਤੇ ਮੁਕਰੂਜਲੇ ਕੀਤੀ ਛੁੱਟੀ ਨਾਮ ਜਿਨੀ ਨਾਮ ਤੇ ਆਇਆ ਗਏ ਮਸ਼ਕਤ ਕਾਲ ਨਾਮ ਵਾਹਿਗੁਰੂ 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 ਸਾਹਿਬ ਜੀ ਤਿਨੇ ਤਾਪ ਨਿਵਾਰਨਾ ਰਾਤ ਪ੍ਰਾਂਤਾਂ ਸੁਪਰਾਸ ਤਾਂ ਕੋਈ ਇਕ ਨਾ ਕੋ ਲਾਗਾ ਜਾਤੀ ਪ੍ਰਭ ਅੱਗੇ ਅਰਦਾਸ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਆਪ ਜੀ ਦਾ ਅਪਮਾਨ ਵਾ ਜਿਹਾ ਚਿਰੀ ਲਿਖਿਆ ਆਪ ਮੁਕਮਾਏ ਘਲਿਆ ਵਾ ਨਾਨਕਾ ਸਦੇ ਉੱਠ ਜਾਏ ਰਾਣਾ ਰਾਵਣ ਪੂਰਾ ਰਾਮਨਾਥ ਸੰਪਤੀਰ ਬਾਰੀ ਆਪੋ ਆਪਣੀ ਕੋਈ ਨਾ ਮੰਦਾ ਧੀ ਦੇ ਮਹਾਂ ਸਤਿਗੁਰੂ ਜੀ ਆਪ ਜੀ ਦੇ ਦਰ ਘਰ ਦੇ ਸੇਵਾਦਾਰ ਕਾਕਾ ਗ੍ਰੰਥ ਸਿੰਘ ਕਈ ਦਿਨ ਤੋਂ ਪਹਿਲਾਂ ਅਕਾਲ ਚਲਾਣਾ ਕਰ ਗਏ ਸਨ ਉਹਨਾਂ ਦੀ ਆਤਮਕ ਸ਼ਾਂਤੀ ਵਾਸਤੇ ਘਰ ਪਰਿਵਾਰ ਨੇ ਉਪਰਾਲਾ ਕੀਤਾ ਹੈ ਆਪ ਜੀ ਦੀ ਰੱਬੀ ਬਾਣੀ ਤੁਰਕੀ ਬਾਣੀ ਆਈ ਤਨ ਤਗਲੀ ਚਿੰਤ ਮਟਾਈ ਦੇ ਕਾਰਜ ਰਾਸਤਰ ਆਉਣ ਵਾਲੇ ਵਿਘਨਾਂ ਦੇ ਰਾਸਤਰ ਸੁੱਖ ਹੋਵਾ ਨਾਮ ਚੇਤਿਆ ਵਾ ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤਾ ਭਲਾ ਬੋਲੋ ਵਾਹਿਗੁਰੂ ਜੀ ਟੋਡੀ ਮਹੱਲਾ ਪੰਜਵਾਂ ਹਰ ਹਰ ਚਰਨ ਦੇ ਉਰਧਾਰੇ ਸਿਮਰ ਸਵਾਮੀ ਸਤਿਗੁਰ ਆਪਣਾ ਕਾਰਜ ਸਫਲ ਹਮਾਰੇ ਹਰ ਹਰ ਚਰਨ ਦੇ ਉਰਧਾਰੇ ਸਿਮਰ ਸਵਾਮੀ ਸਤਿਗੁਰ ਆਪਣਾ ਕਾਰਜ ਸਫਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਜੀ ਦੀ ਗੋਦ ਵਿੱਚ ਅਸੀਂ ਸਾਰੇ ਸਾਡੇ ਬਹੁਤ ਪਿਆਰੇ ਵੀਰ ਵਕਤ ਵਿਛੋੜਾ ਦੇ ਗਏ ਕਾਕਾ ਨਰੰਗ ਸਿੰਘ ਦੀ ਅੰਤਿਮ ਅਰਦਾਸ ਦੇ ਵਿੱਚ ਜੁੜੇ ਹਨ ਸਤਿਗੁਰੂ ਦੇ ਪਾਵਨ ਸ਼ਬਦ ਸਤਿਗੁਰੂ ਦੇ ਸਿਧਾਂਤ ਵਾਹਿਗੁਰੂ ਨਾਲ ਜੁੜੀਏ ਆਖੀਏ ਫਤਿਹ ਬੁਲਾਈਏ ਕਾਕਾ ਜੀ ਦੀ ਯਾਦ ਵਿੱਚ ਮੈਨੂੰ ਪਤਾ ਕਿ ਸਮਾਂ ਬਹੁਤ ਹੋ ਗਿਆ ਹੈ ਪਰ ਅੱਜ ਤੋਂ ਬਾਅਦ ਉਸ ਬੱਚੇ ਦੀ ਯਾਦ ਵਿੱਚ ਜੁੜਨ ਦਾ ਸਮਾਂ ਅੱਜ ਆਪਾਂ ਸਾਰੇ ਬੜੇ ਹੀ ਦੁੱਖ ਦੀ ਘੜੀ ਵੇ ਆਪਣੇ ਅੰਤਾਂ ਤੋਂ ਪਿਆਰੇ ਪਿਆਰੇ ਜੀ ਕਾਕਾ ਨਰੰਗ ਸਿੰਘ ਝੱਟ ਸਪੁੱਤਰ ਸਰਦਾਰ ਪ੍ਰੀਤਮ ਸਿੰਘ ਝੱਟ ਉੱਤਾਂ ਤੋਂ ਪਿਆਰਾ ਭਤੀਜਾ ਸਰਦਾਰ ਬਲਦੇਵ ਸਿੰਘ ਹੋਣਾ ਦਾ
ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ ਪਰਿਵਾਰ ਨਾਲ ਆਪਾਂ ਸਾਰੇ ਹੀ ਅਨੁਭਵ ਕਰਦੇ ਹਾਂ। ਇਹ ਜਿਹੜਾ ਮਨੁੱਖ ਦਾ ਜੀਵਨ ਹੈ ਇਹ ਦੁੱਖਾਂ ਸੁੱਖਾਂ ਨਾਲ ਚੱਲਦਾ ਹੈ। ਇਹ ਦੁੱਖਾਂ ਸੁੱਖਾਂ ਦੇ ਵਿੱਚ ਵਾਧਾ ਘਾਟਾ ਕਰਨਾ ਅਕਾਲ ਪੁਰਖ ਦੇ ਹੱਥ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਥ ਹੈ। ਮੈਂ ਤਾਂ ਸਾਰੀ ਸੰਗਤ ਨੂੰ ਪ੍ਰਭਾਤ ਨੂੰ ਪਰਮਾਤਮਾ ਨੂੰ ਐਡਾ ਜਿਹੜਾ ਦੁੱਖ ਹੈ ਇਹਦੇ ਬਾਰੇ ਤਾਂ ਨਹੀਂ ਮੈਂ ਕੁਛ ਸਰਕਾਰ ਨਾਲ ਮੇਰੇ ਵੀਰ ਸਾਹਿਬ ਨਿਤਿਨ ਸਿੰਘ ਜੀ ਦੇ ਰਿਸ਼ਤੇ ਜ਼ਿਕਰ ਸਾਡੇ ਪਰਮ ਮਿੱਤਰ ਸਰਦਾਰ ਦੇਵ ਸਿੰਘ ਜੀ ਸਰਪੰਚ ਸਾਹਿਬ ਜੀ ਦੇ ਬਹੁਤ ਹੀ ਲਾਡਲੇ ਭਤੀਜੇ ਕਾਕਾ ਨਾਰਾਇਣ ਸਿੰਘ ਜੀ ਦੇ ਪਰਤਾਏ ਅੰਤਮ ਅਰਦਾਸ ਜੋੜੇ ਅਤੇ ਪਰਿਵਾਰ ਨਾਲ ਤੋਂ ਸਾਂਝਾ ਕਰਨ ਵਾਸਤੇ ਸੁਮੋ ਮਾਈ ਭਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।
ਤੇਰਾ ਹੁਕਮ ਅਪਾਰ ਕੋਈ ਅੰਤ ਨਾ ਪਾਏ। ਜਿੰਨੇ ਵੀ ਜੀਵ ਸੰਸਾਰ ਤੇ ਆਉਂਦੇ ਹਨ ਆਪਣੇ ਕਰਮਾਂ ਅਨੁਸਾਰ ਔਰ ਜਿਤਨੀ ਸਵਾਸਾਂ ਦੀ ਪੂੰਜੀ ਦੇ ਕੇ ਉਹ ਪਰਮਾਤਮਾ ਜੀਵ ਨੂੰ ਸੰਸਾਰ ਵਿੱਚ ਘੱਲਦਾ ਹੈ ਅਤੇ ਜਿਸ ਵੇਲੇ ਉਹ ਮੁੱਕ ਜਾਂਦੇ ਹਨ ਖਰਚ ਹੋ ਜਾਂਦੇ ਹਨ ਫਿਰ ਕੀ ਹੈ ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ ਇੱਥੇ ਫਿਰ ਗੱਲ ਮੁੱਕਦੀ ਹੈ ਆ ਕੇ ਪਰਮਾਤਮਾ ਦੇ ਸਿਮਰਨ ਦੀ ਅਤੇ ਨਾਮ ਦੀ
ਸਤਿਗੁਰ ਪਾਤਸ਼ਾਹ ਜੀ ਪਵਿੱਤਰ ਗੁਰਬਾਣੀ ਅੰਦਰ ਫਰਮਾਉਂਦੇ ਹਨ ਕਿ ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਤਾਂ ਦਰ ਗਿਆ ਇਹ ਕੰਮ ਕਿਉਂਕਿ ਮੌਤ ਅਟਲ ਸੱਚਾਈ ਮੌਤ ਇਹ ਨਹੀਂ ਦੇਖਦੀ ਕਿ ਇਹ ਬੱਚਾ ਹੈ ਛੱਡ ਕੇ ਜਾਂਦਾ ਪਰ ਜੋ ਕੁਛ ਵੀ ਹੈ ਅਕਾਲ ਪੁਰਖ ਦੇ ਬਾਣੀ ਵਿੱਚ ਉਹਦੀ ਰਜ਼ਾ ਵਿੱਚ ਕਿਉਂਕਿ ਜੋ ਸਾਡੀਆਂ ਸੰਸਾਰ ਮੋਹ ਦੀਆਂ ਤੰਦਾਂ ਇਹ ਸਾਨੂੰ ਵਿੱਚੋਂ ਵਿੱਚ ਮਜ਼ਬੂਰ ਕਰਦੀਆਂ ਪਰ ਜੋ ਪਰਮਾਤਮਾ ਨੇ ਲਿਖਿਆ ਲੇਖ ਨਾ ਮਿਟਿਆ ਹੋਇਆ ਸਖੀ ਜੋ ਲਿਖਿਆ ਕਰਤਾਰ ਕਿਉਂਕਿ ਜਿਹੜੀ ਕਲਮ ਉਹਨੇ ਇੱਕ ਵਾਰ ਫੇਰ ਦਿੱਤੀ ਹੈ ਉਹ ਮਿਟਣੀ ਨਹੀਂ ਜੋ ਲੇਖਾਂ ਵਿੱਚ ਲਿਖਿਆ ਹੈ ਉਹ ਨਹੀਂ ਮਿਟਣਾ ਬੰਦਾ ਲੱਖ ਆਪਣੇ ਕੋ ਪਾਰ ਕਰ ਲਵੇ ਇੱਕ ਵੇਰਾ ਇੱਕ ਪਿੰਡ ਵਿੱਚ ਕੋਈ ਗੁਰੂ ਕਾ ਪਿਆਰਾ ਗੁਰੂ ਕਾ ਸਿੱਖ ਸਤਿਗੁਰਾਂ ਦੀ ਬਾਣੀ ਵਿੱਚ ਰਹਿਣ ਵਾਲਾ ਸਤਿਗੁਰਾਂ ਦੀ ਬੰਦਗੀ ਕਰਨ ਵਾਲਾ ਮਨੁੱਖ ਗੁਰੂ ਕਾ ਸਿੱਖ ਵਿਚਾਰ ਚੱਲ ਗਏ ਕਿਸੇ ਮਨੁੱਖ ਦੇ ਨਾਲ ਲੱਗਣ ਲੱਗਾ ਕਿ ਜੋ ਪਰਮਾਤਮਾ ਦੀ ਜੋ ਬਾਣੀ ਹੈ ਜੋ ਸਤਿਗੁਰਾਂ ਦੀ ਬਾਣੀ ਹੈ ਉਹ ਅਟਲ ਹੈ ਕਿਉਂਕਿ ਜੋ ਬੰਦੇ ਦੇ ਲੇਖਾਂ ਵਿੱਚ ਲਿਖਿਆ ਗਿਆ ਹੈ ਉਹੀ ਸੱਚ ਹੈ ਤੇ ਉਹ ਦੂਸਰਾ ਮਨੁੱਖ ਦੂਸਰਾ ਆਦਮੀ ਨੂੰ ਕਹਿੰਦਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਬੰਦੇ ਨੂੰ ਪਤਾ ਹੋਵੇ ਕਿ ਮੇਰੇ ਉੱਪਰ ਮੁਸੀਬਤ ਆਉਣ ਵਾਲੀ ਹੈ ਆਪਣਾ ਉਪਾਅ ਕਰ ਲੈਂਦਾ ਹੈ ਉਹ ਆਖਣ ਲੱਗਾ ਇਸ ਤਰ੍ਹਾਂ ਹੋ ਹੀ ਨਹੀਂ ਸਕਦਾ ਲੇਖ ਨਾ ਮਿਟਿਆ ਹੋਇਆ ਸਖੀ ਜੇ ਜੋ ਲਿਖਿਆ ਕਰਤਾ ਆਖਣ ਲੱਗਾ ਜੇ ਬੰਦੇ ਨੂੰ ਪਤਾ ਹੋਵੇ ਕਿ ਮੇਰੇ ਉੱਪਰ ਮੁਸੀਬਤ ਆਉਣ ਵਾਲੀ ਹੈ ਤਾਂ ਆਪਣਾ ਉਪਾਅ ਕਰਦਾ ਹੈ ਬੰਦਾ ਕੁਝ ਵੀ ਨਹੀਂ ਕਰ ਸਕਦਾ ਕੋਈ ਬੰਦਾ ਸੋਚਦਾ ਕੁਝ ਹੋਰ ਹੈ ਹੋ ਜਾਂਦਾ ਕੁਝ ਹੋਰ ਮਤਾ ਕਰੇ ਪੂਰਬ ਤਾਈ ਪੱਛਮੀ ਲੈ ਜਾ ਆਪਾਂ ਆਮ ਅਕਸਰ ਦੇਖਦੇ ਹਾਂ ਕਿ ਤਿਆਰੀ ਕਿਸੇ ਹੋਰ ਪਾਸੇ ਕੀਤੀ ਤਾਂ ਉਹਦੇ ਅਚਾਨਕ ਰੂਟ ਕੋ ਹੋਰ ਬਣ ਜਾਂਦਾ ਹੈ ਇਸੇ ਤਰ੍ਹਾਂ ਕਿਉਂਕਿ ਜੋ ਪਰਮਾਤਮਾ ਨੇ ਲਿਖ ਦਿੱਤਾ ਹੈ ਲੇਖਾਂ ਦੇ ਵਿੱਚ ਉਹ ਮਿਟਣਾ ਨਹੀਂ ਆਖਣ ਲੱਗਾ ਕਿ ਜੇ ਮਨੁੱਖ ਨੂੰ ਪਤਾ ਹੋਵੇ ਕਿ ਮੇਰੇ ਉੱਪਰ ਮੁਸੀਬਤ ਆਉਣ ਵਾਲੀ ਹੈ ਤੇ ਉਹ ਆਪਣਾ ਉਪਾਅ ਕਰਦਾ ਆਖਣ ਲੱਗਾ ਕਦੀ ਵੀ ਨਹੀਂ ਹੋ ਸਕਦਾ ਗੁਰੂ ਕਾ ਸਿੱਖ ਕਹਿੰਦਾ ਨਹੀਂ ਇਹ ਨਹੀਂ ਹੋ ਸਕਦਾ ਬਾਣੀ ਸੱਤ ਹੈ ਜਦੋਂ ਨਾ ਮੰਨਿਆ ਕਾਫੀ ਚਿਰ ਬਹਿਸ਼ ਹੁੰਦੀ ਰਹੀ ਆਖਣ ਲੱਗਾ ਜਾਂ ਫਿਰ ਅੱਜ ਤੋਂ 8 ਦਿਨ ਬਾਅਦ ਤੈਨੂੰ ਫਾਂਸੀ ਚੜਾ ਜਾਣਾ ਹੈ ਜਾਂ ਬਚਾ ਸਕਦਾ ਤੇ ਬਚਾ ਲੈ ਆਪਣੇ ਆਪ ਨੂੰ ਤੂੰ ਕਹਿੰਦਾ ਨਾ ਵੀ ਉਪਾਅ ਹੋ ਸਕਦਾ ਕਾਣ ਵੀ ਉਸਨੇ ਬੜੀ ਕੋਸ਼ਿਸ਼ ਆਪਣੇ ਵੱਲੋਂ ਦੂਰ ਤੂੰ ਦੂਰ ਚਲਾ ਗਿਆ ਕਿਉਂਕਿ ਉਸ ਗੁਰੂ ਕੇ ਸਿੱਖ ਨੇ ਇਸ਼ਾਰਾ ਕਰਕੇ ਸਮਝਾਇਆ ਕਿ ਉਹ ਸਾਹਮਣੇ ਜੋ ਟਾਲੀ ਹੈ ਤੈਨੂੰ ਉੱਥੇ ਫਸ ਕੇ ਖਾਣਾ ਆਪਣਾ ਬਚਾਅ ਕਰ ਸਕਦਾ ਤੇ ਕਰ ਲੈ ਕਿਉਂਕਿ ਜਿਨ੍ਹਾਂ ਨੇ ਪਰਮਾਤਮਾ ਦੀ ਬੰਦਗੀ ਕੀਤੀ
ਉਹਦਾ ਸਿਮਰਨ ਕੀਤਾ, ਜਿਵੇਂ ਸਾਸ ਗ੍ਰਾਸ ਜਪਿਆ, ਇੱਕ ਜਨਮ ਤੱਕ ਕੀ ਕਈ ਜਨਮ ਤੱਕ ਜਾਣਦੇ ਨੇ। ਜਿਸ ਵਕਤ ਆਪਣੇ ਕੋਲ ਦੂਰ ਤੋਂ ਦੂਰ ਕੀ ਹੋਇਆ ਕਿ ਜੋ ਸਮਾਂ ਦੱਸਿਆ ਸੀ ਉਹ ਸਮਾਂ ਵੀ ਆ ਗਿਆ, ਦਿਲ ਵੀ ਆ ਗਿਆ, ਘੜੀ ਵੀ ਆ ਗਿਆ। ਕੀ ਹੋਇਆ ਕੀ ਦੇਖਿਆ ਕਿ ਇੱਕ ਔਰਤ 16 ਸ਼ਿੰਗਾਰ ਕੀਤੇ ਹੋਏ ਉਸ ਮਨੁੱਖ ਨੂੰ ਕਹਿੰਦੀ ਕਿ ਮੈਂ ਤੇਰੇ ਨਾਲ ਸ਼ਾਦੀ ਕਰਨੀ ਹੈ, ਵਿਆਹ ਕਰਨਾ ਹੈ। ਜਿੱਤ ਦਿਹਾੜੇ ਤਲ ਮੜੀ ਸਾਰੇ ਲੇਖ ਲਿਖਾਏ, ਮਨ ਮੰਜ ਕਰਨੀ ਸੁਣੀ ਦਾ ਊਂ ਦਿਖਾ ਲਿਆ ਹੈ। ਜਿੰਦਨ ਮਾਣੀ ਕੱਢੀਏ ਹੱਡਾਂ ਕੁਕੜਕਾਏ, ਜਿੰਦ ਵੋਟੀ ਮਰਨ ਵਰ ਲੈ ਜਾਸੀ ਭਰਨਾ ਹੈ। ਆਖਣਗਾ ਉਹਨਾਂ ਨੇ ਤੈਨੂੰ ਇਹ ਗੱਲ ਕਹੀ ਸੀ ਕਿ ਤੇਰੀ ਅੱਜ ਮੌਤ ਹੈ, ਇਹ ਤਾਂ ਬੜੇ ਸੁੰਦਰ ਸ਼ਿੰਗਾਰ ਕਰਕੇ ਇੱਕ ਇਸਤਰੀ ਕਹਿ ਰਹੀ ਮੈਂ ਤੇਰੇ ਨਾਲ ਸ਼ਾਦੀ ਕਰਨੀ ਹੈ। ਉਹਨੇ ਕੀ ਕੀਤਾ ਕਿ ਸੋਨੇ ਦੀ ਮੋਹਰ ਉਹਨੂੰ ਦਿੱਤੀ, ਆਖਣ ਕਿ ਜਾ ਇਹਨੂੰ ਬਾਜ਼ਾਰ ਚ ਵੇਚ ਕੇ ਆ। ਫਿਰ ਕੁਝ ਪੈਸਾ ਹੋ ਜਾਵੇ ਤੇ ਆਪਾਂ ਸ਼ਾਦੀ ਕਰਾਂਗੇ। ਜਿਸ ਵੇਲੇ ਉਹ ਮੁੰਦਰਾ ਉਹ ਸੋਨੇ ਦੀ ਵਸਤੂ ਲੈ ਕੇ ਬਾਜ਼ਾਰ ਵਿੱਚ ਗਿਆ ਤੇ ਉਹ ਜੋ ਸੋਨੇ ਦੀ ਵਸਤੂ ਸੀ ਉਹ ਰਾਜ ਦਰਬਾਰ ਦੀ ਚੋਰੀ ਹੋਈ ਸੀ।
जैसे जलते बुध रुदा उपजे बिन सनीत जग रचना तैसे रची कहो नानक सुन मीत आपे ही करना कियो कल आपे ही तै तारिए देखे कीता अपना तर कच्ची पक्की सारी है जो आया सो चल सी सब कोई आई बारी है जिसके जी प्राण है क्यों साहिब मन मुन सारी है अपना हथी अपना अपे ही काज सुधारी है वाहे गुरु वाहे गुरु वाहे गुरु वाहे गुरु वाहे गुरु वाहे गुरु ਮਲਕ ਮੌਤ ਜਾਂ ਆਸ ਸੀ ਸਭ ਪਰਵਾਰ ਜੀ ਪਿਆਰਿਆਂ ਭਾਈਆਂ
ਅਸਾਂ ਜੋਰ ਨਾਹੀਂ ਜੇ ਕਿਛ ਕਰ ਹਮ ਸਕੈ ਅਸਾਂ ਜੋਰ ਨਾਹੀਂ ਜੇ ਕਿਛ ਕਰ ਹਮ ਸਕੈ ਪਾਵੇ
Har har
ਪੰਖ ਬਸੇਰਾ ਜੈਸ ਤਰ ਕਰ ਪੰਖ ਬਸੇਰਾ ਟਾਣੀ ਦਾ ਮੇਰਾ ਕਿਆ ਤੇਰਾ ਟਾਣੀ ਕਿਆ ਮੇਰਾ ਕਿਆ ਤੇਰਾ ਜੈਸ ਤਰ ਪੰਖ ਬਸੇਰਾ ਜੈਸ ਤਰ ਪੰਖ ਬਸੇਰਾ ਤਾਰੀ ਕਿਆ ਮੇਰਾ ਕਿਆ ਤੇਰਾ ਤਾਰੀ ਕਿਆ ਮੇਰਾ ਕਿਆ ਤੇਰਾ ਕੀ
जैसे पंख बसेरा नदियाँ कृष्ण
ਸੱਚ ਕਹੇ
ਸ਼ਬਦ ਸਾਚੈ ਮੇਲ ਚਰੀ ਵਿਛੁੰਦਿਆ ਮੇਲ ਚਰੀ ਵਿਛੁੰਦਿਆ ਵੇਲਾ ਸੰਜੋ ਸੰਸਾਰ ਦੇਖਣਾ ਰਹਿਣ ਨਾ ਕੋ ਪਈ ਹੈ ਰੇ ਸੁਦੇ ਸੁਦੇ ਰੇਗ ਚਲੋ ਤੁਮ ਨਦਰ ਕੋ ਧੱਕਾ ਦੇਈ ਹੈ ਰੇ ਐਸੋ ਸਭ
ਤਿਨੇ ਤਾਪ ਨਿਵਾਰਾ ਦੁਖਾਂਤਾਂ ਸੁਪਰਾਸ ਤਾਂ ਕੋਈ ਨ ਕੋ ਲਾਗੈ ਜਾਤੀ ਪ੍ਰਭ ਅਗੇ ਅਰਦਾਸ ਇੱਕ ਓਂਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਹਿ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪਰਤਮ ਭਗਵਤੀ ਸਿਮਰਕਾ ਗੁਰੂ ਨਾਨਕ ਲਈ ਧਿਆਇ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ ਅਰਜਨ ਹਰ ਗੋਬਿੰਦ ਨਾਮ ਸਿਮਰਾਉ ਸ੍ਰੀ ਹਰਿ ਰਾਇ ਸ੍ਰੀ ਹਰਿਕ੍ਰਿਸ਼ਨ ਜੀ ਧਿਆਇਐ ਜਿਸ ਰਿੱਠੇ ਸਭ ਦੁੱਖ ਜਾਇ ਤੇ ਬਹਾਦਰ ਸਿਮਰੀਐ ਕਰਨਾਉਂਦਿਆ ਵੈ ਧਾਇ ਸਭ ਤਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਤਾਈ ਹੋਏ ਸਹਾਇ ਦਸਾਂ ਦਰਸ਼ਨ ਦਾ ਧਿਆਨ ਤਰਕੇ ਬੁਰਜੇ ਪੰਜ ਪਿਆਰੇ ਚਾਰ ਸਾਹਿਬਜ਼ਾਦੇ ਚਾਲੀ ਮੁਕਤੇ ਹਟੀਆ ਜਪੀਆ ਤਪੀਆ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਖ ਲਾਈ ਤੇ ਗਵਾਈ ਦੇਖ ਕੇ ਅੰਡਟ ਕੀਤਾ ਤੇਰਾ ਪਿਆਰਿਆਂ ਸਚਾਰਿਆਂ ਦੀ ਕਮਾਈ ਦਾ ਧਿਆਨ ਤਰਕੇ ਬੁਰਜੇ ਤੇਰਾ ਸੰਗਤ ਸੁਣਿਆ ਨੇ ਧਰਮੇ ਸਿਰ ਦਿੱਤੇ ਬੰਦ ਬੰਦ ਕਟਾਏ ਉਪਰੀਆਂ ਲਾਈਆਂ ਚਰਖੀਆਂ ਤੇ ਚੜੇ ਧਾਰਿਆਂ ਨਾਲ ਚਲਾਏ ਗਏ ਗੁਰੂਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਸਿੱਖੀ ਕੇਤਾਂ ਸਵਾਤਾਂ ਤੰਗ ਲਵਾਈ ਤੇਰੇ ਭਾਣੇ ਮੁਕਤਾ ਕਰਕੇ ਮਰਿਆ ਤੇਰਾ ਸੰਗਾ ਸੁਣਿਆ ਮਹਾਂਪੁਰਖਾਂ ਜੰਗਿਆਂ ਦੀ ਕਮਾਈ ਦਾ ਧਿਆਨ ਤਰਕੇ ਬਲੋਜੇ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰਕੇ ਬਲੋਜੇ ਪ੍ਰਿਥਵੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਿਆਵੈ ਚਿਤਿਆਵੈ ਕਾ ਸੁਖਾ ਸਰਬ ਸੁਖੋ ਵੈ ਜਾ ਜਾ ਖਾਲਸਾ ਜੀ ਸਾਹਿਬਾ ਤਾ ਤਾਰ ਚਰਵਾਇ ਨੇਕੀ ਫਤਿਹ ਬਿਰਧ ਕੀ ਪੈਰ ਪਤ ਕੀ ਜੀ ਸ੍ਰੀ ਤਾਪ ਜੀ ਸਾਹਿਬ ਖਾਲਸਾ ਜੀ ਕੇ ਬੁਲਵਾਲੇ ਬੁਲੋ ਜੇ ਆਪ ਜੀ ਦੇ ਸਿੱਖਾਂ ਦਾ ਮਨ ਮਤ ਜੀ ਮਤ ਦਾ ਰਾਖਾ ਆਪ ਵਟ ਇਹ ਅਕਾਲ ਪੁਰਖ ਆਪਣੇ ਪੰਥ ਦੇ ਸਾਹਿਬ ਦਾ ਤਾਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦਾ ਤੇ ਸੇਵਾ ਸੰਭਾਲ ਦਾ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਦਾਨਾ ਸਰਦਾਨ ਨਾਮ ਦਾ
ਸਤਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਖੁੱਲੇ ਦਰਸ਼ਨ, ਇਸ਼ਨਾਨ, ਚੌਂਕੀਆਂ, ਝੰਡੇ, ਕੁੰਗੇ, ਜੁਗ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਓਟੀਆਂ ਦੀ ਓਟਾ, ਸੱਚੇ ਪਿਤਾ ਵਾਹਿਗੁਰੂ ਜੀਓ, ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਓ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਓ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ। ਆਪ ਜੀ ਦਾ ਫਰਮਾਨ ਵਾ ਜਿਹਾ ਚਿਰੀ ਲਿਖਿਆ ਬਾਰੀ ਆਪੋ ਆਪਣੀ ਹੋਏ ਨਮੰਦਾ ਧੀ ਦੇ ਮਹਾਪੁਰਸਾ ਸਤਿਗੁਰੂ ਜੀ ਆਪ ਜੀ ਦੇ ਦਰ ਕਰਦੇ ਸੇਵਾ ਦਾ ਕਾਕਾ ਗ੍ਰੰਥ ਸਿੰਘ ਕਈ ਦਿਨ ਤੋਂ ਪਹਿਲਾਂ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦੀ ਆਤਮਕ ਸ਼ਾਂਤੀ ਵਾਸਤੇ ਘਰ ਪਰਿਵਾਰ ਨੇ ਉਪਰਾਲਾ ਕੀਤਾ ਹੈ। ਆਪ ਜੀ ਦੀ ਰੱਬੀ ਬਾਣੀ ਤੁਰਕੀ ਬਾਣੀ ਆਈ ਤਨ ਸਗਲੀ ਚਿੰਤ ਮਟਾਈ ਦੇ ਸ੍ਰੀ ਸਹਿਜ ਪਾਠ ਆਰੰਭ ਕਰਵਾਏ ਹੋਏ ਸਨ। ਜਿਨ੍ਹਾਂ ਦੇ ਅੰਮ੍ਰਿਤਮਈ ਬਾਣੀ ਦੇ ਅੰਮ੍ਰਿਤ ਵੇਲੇ ਭੋਗ ਪਾਏ ਗਏ ਹਨ, ਉਪਰੰਤ ਸਤਿਗੁਰੂ ਸੱਚੇ ਪਾਤਸ਼ਾਹ ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰੇ ਹੋ ਨਿਰਵਾਣ ਜੀਓ, ਕੇਸੋ ਗੋਪਾਲ ਪੰਡਿਤ ਸਦਿਓ, ਹਰ ਹਰ ਕਥਾ ਪ੍ਰੇ ਪ੍ਰਾਣ ਜੀਓ ਦੇ ਮਹਾਂਪੁਰਸਾਰ। ਸਤਿਗੁਰੂ ਜੀ ਆਪ ਜੀ ਦੇ ਹੁਕਮਾਨੁਸਾਰ ਕੀਰਤਨ ਵਿਖਿਆਨ ਹੋਇਆ ਹੈ। ਬਾਣੀ ਪੜਦਿਆਂ ਕੋਲੋਂ, ਕੀਰਤਨ ਵਿਖਿਆਨ ਕਰਦਿਆਂ ਕੋਲੋਂ, ਪਰਿਵਾਰ ਕੋਲੋਂ, ਸੇਵਾ ਕਰਦਿਆਂ ਕੋਲੋਂ ਹੋਈਆਂ ਆਪਣਾ ਦੀ ਖਿਮਾ ਬਖਸ਼ ਕਾਕਾ ਨਾਰਮ ਸਿੰਘ ਨੂੰ ਆਪ ਜੀ ਦੇ ਚਰਨਾਂ ਵਿੱਚ ਨਿਵਾਸ ਬਖਸ਼ੋ। ਪਿੱਛੇ ਪਰਿਵਾਰ ਨੂੰ, ਸਾਖ ਸੰਗੀਆਂ, ਰਿਸ਼ਤੇਦਾਰਾਂ ਨੂੰ ਭਾਣਾ ਮਨ ਦਾ ਬਲ ਬਖਸ਼ੋ। ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੇ ਹਜ਼ੂਰ ਆਪ ਜੀ ਨੂੰ ਸੁਣੇ ਸੁਣੇ ਪੈਸਾ ਕੇ ਪਹਿਨਾਏ ਗਏ ਹਨ। ਆਪ ਜੀ ਅੰਗੀਕਾਰ ਕਰਨੇ, ਸੇਵ ਪਰਿਵਾਰਾਂ ਦੇ ਲੋਕ ਪ੍ਰਲੋਕ ਪੜਦੇ ਕਰਨੇ, ਉਪਰੰਤ ਆਪ ਜੀ ਦੀ ਹਜ਼ੂਰੀ ਅੰਦਰ ਕੜਾਹ ਪ੍ਰਸਾਦ ਦੀ ਦੇਵ ਦੀ ਸੇਵਾ ਸਾਜ ਕੇ ਆ ਜ਼ਰੂਰੀ ਆ ਪ੍ਰਵਾਨ ਹੋਵੇ। ਪ੍ਰਵਾਨਿਆ ਪ੍ਰਸਾਦ ਸਰਵਾਤ ਦੀ ਰਥ ਨਾਲ ਲਾਇਕ ਹੋਵੇ। ਐਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਆਤਮ ਅਰਦਾਸ ਦੇ ਵਿੱਚ ਦੂਰੋਂ ਨੇੜਿਓਂ ਚੱਲ ਕੇ ਸੰਗਤਾਂ ਨੇ ਆ ਕੇ ਹਾਜ਼ਰੀਆਂ ਭਰਨੀਆਂ ਕੀਤੀਆਂ ਹਨ। ਸਾਹਿਬ ਦੀਆਂ ਹਾਜ਼ਰੀਆਂ ਤਿਲ ਫੁਲ ਬੇਟਾਵਾ ਮਨਜ਼ੂਰ ਕਰਨੀਆਂ, ਸਭਨਾਂ ਦੀਆਂ ਅਨੁਭਾਵਨਾਵਾਂ ਪੂਰਨ ਕਰਨੀਆਂ। ਇਸ ਵੇਲੇ ਆਪ ਜੀ ਦੀ ਦਰਗਾਹੀ ਅਲਾਹੀ ਹੁਕਮਨਾਮੇ ਵਸ ਕੇ ਸੰਗਤਾਂ ਨੂੰ ਨਿਹਾਲ ਨਿਹਾਲ ਕਰੋ, ਕਾਰਜ ਰਾਸ ਕਰੋ, ਆਉਣ ਵਾਲੇ ਵਿਘਨਾਂ ਦੇ ਨਾਸ ਕਰੋ, ਸੁੱਖ ਹੋਵਾ, ਨਾਮ ਚੇਤਿਆ ਵਾ,
ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ ਸਿਮਰ ਸਵਾਮੀ ਸਤਿਗੁਰ ਆਪਣਾ ਕਾਰਜ ਸਫਲ ਹਮਾਰੇ ਹਰ ਹਰ ਚਰਨ ਹਿਰਦੈ ਉਰਧਾਰੇ ਸਿਮਰ ਸਵਾਮੀ ਸਤਿਗੁਰ ਆਪਣਾ ਕਾਰਜ ਸਫਲ ਹਮਾਰੇ ਰਹਾਉ ਪੁੰਨ ਦਾਨ ਪੂਜਾ ਪਰਮੇਸ਼ਰ ਹਰ ਕੀਰਤ ਤਤ ਵਿਚਾਰੇ ਗੁਣ ਗਾਵਤ ਅਤੁਲ ਸੁਖ ਪਾਇਆ ਠਾਕੁਰ ਅਗਮ ਅਪਾਰੇ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿਨਕਾ ਬਾਹੁਰ ਕਸ ਨਾ ਵਿਚਾਰੇ ਨਾਮ ਰਤਨ ਸੁਨ ਜਪ ਜਪ ਜੀਵਾ ਹਰ ਨਾਨਕ ਕੰਠ ਮਜਾਰੇ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿਨਕਾ ਬਹੁਰ ਕਸ ਨਾ ਵਿਚਾਰੇ ਨਾਮ ਰਤਨ ਸੁਨ ਜਪ ਜਪ ਜੀਵਾ ਹਰ ਨਾਨਕ ਕੰਠ ਮਜਾਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਰਨਾਂ ਕਮਲਾਂ ਵਿੱਚ ਸਤਿਗੁਰੂ ਜੀ ਦੀ ਗੋਦ ਵਿੱਚ ਅਸੀਂ ਸਾਰੇ ਸਾਡੇ ਬਹੁਤ ਪਿਆਰੇ ਵੀਰ ਵਕਤ ਵਿਛੋੜਾ ਦੇ ਗਏ ਕਾਕਾ ਨਰੰਗ ਸਿੰਘ ਦੀ ਅੰਤਿਮ ਅਰਦਾਸ ਦੇ ਵਿੱਚ ਜੁੜੇ ਹਨ। ਸਤਿਗੁਰੂ ਦੇ ਪਾਵਨ ਸ਼ਬਦ ਸਤਿਗੁਰੂ ਦੇ ਸਿਧਾਂਤ ਵਾਹਿਗੁਰੂ ਨਾਲ ਜੁੜੀਏ ਆਖੀਏ ਫਤਿਹ ਬੁਲਾਈਏ ਕਾਕਾ ਜੀ ਦੀ ਯਾਦ ਵਿੱਚ। ਮੈਨੂੰ ਪਤਾ ਕਿ ਸਮਾਂ ਬਹੁਤ ਹੋ ਗਿਆ ਪਰ ਅੱਜ ਤੋਂ ਬਾਅਦ ਉਸ ਬੱਚੇ ਦੀ ਯਾਦ ਵਿੱਚ ਜੁੜਨ ਦਾ ਸਮਾਂ ਬਹੁਤ ਘੱਟ ਪਏਗਾ, ਇਸ ਕਰਕੇ ਥੋੜ੍ਹਾ ਜਿਹਾ ਹੋਰ ਸਾਥ ਦਿੱਤਾ ਜਾਵੇ। ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ। ਜਿਸ ਦਿਨ 22 ਤਰੀਕ ਦੀ ਇੱਕ ਘਟਨਾ ਪੱਤਰਕਾਰ ਸਾਹਿਬ ਸਰਦਾਰ ਜਸਵੀਰ ਚਾਜਰਾ ਨੇ ਫੇਸਬੁੱਕ ਦੇ ਉੱਤੇ
ਪੋਸਟ ਨੂੰ ਲੋਡ ਕੀਤਾ। ਉਸ ਵਿੱਚ ਲਿਖਿਆ ਗਿਆ ਸੀ ਕਿ ਸ਼੍ਰੀ ਬਲਦੇਵ ਸਿੰਘ ਚਾਚਵਾਲ ਦੇ ਭਤੀਜੇ ਸਰਦਾਰ ਪ੍ਰੀਤਮ ਸਿੰਘ ਹੋਰਾਂ ਦੇ ਇਕਲੌਤੇ ਫਰਜ਼ੰਦ ਕਾਕਾ ਨਰਾਮ ਸਿੰਘ ਕੁੱਪਕਲਾ ਨੇੜੇ ਸੜਕ ਹਾਦਸੇ ਦੇ ਵਿੱਚ ਸ਼ਰੀਰ ਵਿਛੋੜਾ ਦੇ ਕੇ ਸੱਚ ਜਾਣਿਆ। ਜਿਸ ਨੇ ਵੀ ਪੜ੍ਹੀ ਹੋਵੇਗੀ ਜਿਹਦੇ ਵਿੱਚ ਮੈਂ ਵੀ ਸ਼ਾਮਲ ਹਾਂ, ਆਪੋ ਆਪਣੇ ਬੱਚਿਆਂ ਨੂੰ ਲੈ ਕੇ ਦਿਲ ਵਿੱਚ ਠੰਡਾ ਹੋਕਾ ਭਰਿਆ ਹੋਵੇਗਾ ਕਿ ਕਾਹਦਾ ਮਾਣ ਕਰ ਰਿਹਾ ਸੀ ਸੱਚੇ ਪਾਤਸ਼ਾਹ। ਇੱਕ ਹੀ ਤਾਂ ਚਿਰਾਗ ਸੀ ਸਰਦਾਰ ਪ੍ਰੀਤਮ ਸਿੰਘ, ਜਿਹਦਾ ਨਾਂ ਲਿਆ ਵੀ ਰੱਬ ਦੀ ਯਾਦ ਆਉਂਦੀ ਹੈ, ਰੱਬ ਦਾ ਨਾਂ ਲਿਆ ਜਾਂਦਾ ਹੈ। ਸਰਦਾਰ ਪ੍ਰੀਤਮ ਸਿੰਘ ਵਰਗੇ ਇੰਨੇ ਗੁਰਸਿੱਖ ਭਾਣੇ ਵਿੱਚ ਰਹਿਣ ਵਾਲੇ, ਗੁਰੂ ਦੀ ਰਜ਼ਾ ਵਿੱਚ ਰਹਿਣ ਵਾਲੇ, ਇੰਨੇ ਗੁਰੂ ਨਾਲ ਜੁੜੇ ਹੋਏ ਸਮਾਜ ਸੇਵਾ ਵਾਲੇ ਪਰਿਵਾਰ ਨੂੰ ਇਹ ਕੀ ਘਟਨਾ ਹੈ ਕਿਸੇ ਦੇ ਸਮਝ ਵਿੱਚ ਨਹੀਂ ਸੀ ਆ ਰਹੀ, ਪਰ ਸੱਚ ਸੀ ਕਿ ਸਾਡਾ ਉਹ ਨੌ ਰੰਗ ਜਿਹਨੇ ਨੌ ਰੰਗ ਨਹੀਂ ਭਰਨੇ ਸੀ ਸਰਪ੍ਰੀਤਮ ਸਿੰਘ, ਸਰਦਾਰ ਬਲਦੇਵ ਸਿੰਘ ਉਹਨਾਂ ਦੀ ਜ਼ਿੰਦਗੀ 'ਚ ਲੱਖਾਂ ਰੰਗ ਭਰਨੇ ਸੀ, ਸਤਿਗੁਰ ਨੇ ਉਹਨੂੰ ਖੋਹ ਲਿਆ ਚਲਾ ਗਿਆ, ਨਾਲ ਦੇ ਸਾਥੀ ਬਚ ਗਏ। ਜੇ ਨਰਮ ਸਿੰਘ ਸਾਡਾ ਹੁੰਦਾ ਤੇ ਨਰਮ ਸਿੰਘ ਵੀ ਬਚ ਜਾਂਦਾ, ਪਰ ਅਕਾਲ ਪੁਰਖ ਨੂੰ ਮਨਜ਼ੂਰ ਨਹੀਂ ਸੀ, ਸਾਡਾ ਹੈ ਨਹੀਂ ਸੀ। ਸਾਨੂੰ ਇੰਨਾ ਵੀ ਪਤਾ ਨਹੀਂ ਸੀ, ਜਿਸ ਤਰ੍ਹਾਂ ਅਸੀਂ ਫੁੱਲ ਚਲਾਉਣ ਵੇਲੇ ਸਰਬਦੇਵ ਸਿੰਘ ਉਹਨਾਂ ਨਾਲ, ਸਰਦਾਰ ਪ੍ਰੀਤਮ ਸਿੰਘ ਉਹਨਾਂ ਦੇ ਇੱਥੇ ਘਰ ਬੈਠੇ ਸੀ, ਸਰ ਜਗਦੇਵ ਸਿੰਘ ਹੋਣੀ, ਮੇਰੇ ਮਿੱਤਰ ਸਰ ਸ਼ਿਵਰਾਜ ਸਿੰਘ ਜ਼ਿਲ੍ਹਾ ਚੇਅਰਮੈਨ ਸਾਹਿਬ, ਸਰ ਹਰਪਾਲ ਸਿੰਘ ਜ਼ਿਲ੍ਹਾ, ਇਸ ਹਲਕੇ ਦੇ ਸਤਿਕਾਰਯੋਗ ਸ਼੍ਰੋਮਣੀ ਕਮੇਟੀ ਮੈਂਬਰ, ਸਾਰੇ ਇੱਕ ਹੀ ਗੱਲ ਕਰਦੇ ਸੀ ਕਿ ਇੰਨਾ ਹੋਣਹਾਰ ਨੌਜਵਾਨ, ਇੰਨਾ ਹੋਣਹਾਰ ਜਿਹਨੇ ਇਸ ਇਲਾਕੇ ਦਾ ਭਵਿੱਖ ਬਣਨਾ ਸੀ, ਆਪਣੇ ਪਰਿਵਾਰ ਦਾ ਭਵਿੱਖ ਸਿਰਜਣਾ ਸੀ, ਉਹ ਬੱਚਾ ਅਚਨ ਚੇਤੀ ਕਿਉਂ ਸਦੀ ਵੀ ਵਿਛੋੜਾ ਦੇ ਗਿਆ। ਪਰ ਕਿਉਂਕਿ ਇਹੋ ਜਿਹੀਆਂ ਗੱਲਾਂ ਕਰਨ ਦਾ ਹੁਣ ਸਮਾਂ ਨਹੀਂ, ਪਰਿਵਾਰ ਨੂੰ ਹੌਸਲਾ ਦੇਣ ਦਾ ਸਮਾਂ ਹੈ। ਕਾਕਾ ਤੇ ਚਲੇ ਗਿਆ, ਜੇ ਅਸੀਂ ਵਾਰ ਵਾਰ ਉਸ ਨੂੰ ਯਾਦ ਉਹ ਗੱਲਾਂ ਯਾਦ ਕਰਾਵਾਂਗੇ ਪਰਿਵਾਰ ਨੂੰ, ਤੇ ਪਰਿਵਾਰ ਹੋਰ ਟੁੱਟ ਜਾਵੇਗਾ। ਪਰਿਵਾਰ ਨੂੰ ਗੁਰੂ ਦੀ ਰਜ਼ਾ ਵਿੱਚ, ਜਿਹੜੇ ਪਰਿਵਾਰ ਨੂੰ ਦੇਖ ਕੇ ਪਿੰਡ ਦੇ ਲੋਕ, ਇਲਾਕੇ ਦੇ ਲੋਕ ਗੁਰੂ ਦੇ ਭਾਣੇ ਵਿੱਚ ਰਹਿਣ ਦਾ ਯਤਨ ਕਰਦੇ ਨੇ, ਆਓ ਦੇਖੀਏ ਕਿਤੇ ਉਹ ਪਰਿਵਾਰ ਆ ਜਿਹੜਾ ਉਹ ਡੋਲ ਨਾ ਜਾਵੇ। ਸਰ ਬਲਦੇਵ ਸਿੰਘ ਹੋਣੀ ਐਜ ਏ ਸਰਪੰਚ, ਸਰ ਪ੍ਰੀਤਮ ਸਿੰਘ ਹੋਣੀ ਐਜ ਏ ਡਾਇਰੈਕਟਰ ਲੋਕਾਂ ਨੂੰ ਹੌਸਲਾ ਦਿੰਦੇ ਨੇ, ਪਰ ਜੇ ਕਿਤੇ ਆਪ ਡੋਲ ਗਏ, ਸਰ ਪ੍ਰੀਤਮ ਸਿੰਘ, ਸਰ ਬਲਦੇਵ ਸਿੰਘ, ਸਾਡੇ ਭੈਣ ਜੀ ਜਾਂ ਨਿੱਕੀ ਬੱਚੀ ਕੁਲਵੀਰ, ਸਾਰਾ ਪਰਿਵਾਰ ਤੁਸੀਂ ਨਹੀਂ ਡੋਲਣਾ। ਗੁਰੂ ਮਹਾਰਾਜ ਨੇ ਹਮੇਸ਼ਾ ਕਲਾਸ ਦੇ ਵਿੱਚ ਬਹੁਤ ਸਾਰੇ ਬੱਚੇ ਹੁੰਦੇ ਨੇ, ਜੇ ਕਿਤੇ ਸਾਰੀ ਕਲਾਸ ਨੂੰ ਕੋਈ ਸਵਾਲ ਨਾ ਆਉਂਦਾ ਹੋਵੇ, ਕਲਾਸ ਦੇ ਬਹੁਤ ਹੁਸ਼ਿਆਰ ਨੂੰ ਪਰਚਾ ਪੈ ਜਾਂਦਾ, ਮਨੀਟਰ ਨੂੰ ਪਰਚਾ ਪੈ ਜਾਂਦਾ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਸਿੱਖ ਧਰਮ ਦੇ ਮਨੀਟਰ ਬੱਚੇ ਹੋ, ਸਤਿਗੁਰੂ ਨੇ ਤੁਹਾਡੇ 'ਤੇ ਵੱਡਾ ਪਰਚਾ ਪਾਇਆ, ਦੇਖਣਾ ਕਿਤੇ ਡੋਰ ਨਾ ਜਾਣਾ। ਕਾਕਾ ਨਰਮ ਸਿੰਘ ਨਾਲ ਜਿੰਨਾ ਸਾਡਾ ਸੁਨੇਹ ਸੀ, ਜਿੰਨਾ ਪਿਆਰ ਸੀ, ਉਹ ਸਾਡੇ ਵਿੱਚੋਂ ਚਲਾ ਗਿਆ ਹੈ। ਗੁਰੂ ਮਹਾਰਾਜ ਦਾ ਪਾਵਨ ਫਰਮਾਨ, ਸਤਿਕਾਰਯੋਗ ਭਾਈ ਸਾਹਿਬ ਭਾਈ ਸੁਖਵੰਤ ਸਿੰਘ ਜੀ ਹਜੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਦੇ ਕੀਰਤਨ ਕਰਦੇ ਸਨ, ਮੇਰੇ ਹਰ ਜੀਓ ਸਭ ਕੋ ਤੇਰਾ ਬਸ, ਅਸਾਂ ਜੋ ਨਹੀਂ ਕਿਛ ਕਰ ਹਮ ਸਾਕਾ, ਜੋ ਭਾਵ ਹੈ ਤੇਰਾ ਬਖਸ਼, ਅਸੀਂ ਕੁਛ ਨਹੀਂ ਕਰ ਸਕਦੇ। ਆਓ, ਬਹੁਤ ਸਾਰੀਆਂ ਨੌਜਵਾਨ ਸ਼ਖਸੀਅਤਾਂ ਇਸ ਪਰਿਵਾਰ ਨਾਲ ਜਾ ਕੇ ਹਾਜ਼ਰੀ ਲਵਾ ਕੇ ਗਏ ਨੇ, ਜਾਂ ਕਿਉਂਕਿ ਉਸੇ ਦਿਨ ਦਾ ਲਗਭਗ ਉਸ ਦਿਨ ਵੀ ਮੈਂ ਵੇਖਿਆ ਸੀ ਸਾਰਾ ਨਗਰ ਸਾਰਾ ਇਲਾਕਾ, ਅਤੇ ਉਦੋਂ ਤੋਂ ਲੈ ਕੇ ਅੱਜ ਤੱਕ ਸਾਰਾ ਇਸ ਪਰਿਵਾਰ ਨਾਲ ਜੁੜਿਆ ਰਿਹਾ ਹੈ। ਮਾਤਾ ਜੀ, ਮਾਤਾ ਕਮਲਜੀਤ ਕੌਰ ਗੁਰਨਾਮ ਦੇ, ਮਾਤਾ ਜੀ ਸਾਡੇ ਭੈਣ ਜੀ, ਸਾਰਾ ਪਰਿਵਾਰ ਬਹੁਤ ਸਨੇਹ ਰੱਖਣ ਵਾਲਾ ਪਰਿਵਾਰ ਹੈ। ਮੈਂ ਥੋੜ੍ਹੇ ਜਿਹੇ ਨਾਂ ਬੋਲ ਰਿਹਾ, ਕੇਵਲ ਆਪਾਂ 10 ਕੁ ਮਿੰਟ ਦੇ ਵਿੱਚ ਮੈਂ ਚਾਹਾਂਗਾ, ਕਿਉਂਕਿ ਥੋੜ੍ਹਾ ਲੇਟ ਹੋ ਗਿਆ ਸਮਾਗਮ, ਸਾਡੀ ਕੋਸ਼ਿਸ਼ ਸੀ ਕਿ 2 ਵਜੇ 2:15 ਵਜੇ ਸਾਰੀ ਸਮਾਪਤੀ ਹੋ ਜਾਂਦੀ, ਪਰ ਚਲੋ ਮਾਫ਼ੀ ਚਾਹੁੰਦੇ ਹਾਂ। ਸਤਿਕਾਰਯੋਗ
ਵਿਧਾਨ ਸਭਾ ਦੇ ਸਾਬਕਾ ਸਪੀਕਰ ਸਰਦਾਰ ਚਰਨਜੀਤ ਸਿੰਘ ਅਟਵਾਲ ਸਰਦਾਰ ਈਸ਼ਰ ਸਿੰਘ ਦੀ ਮਿਹਰਬਾਨ ਹਾਜ਼ਰੀ ਲਵਾ ਕੇ ਗਏ ਨੇ, ਸਰ ਜਗਦੀਸ਼ ਸਿੰਘ ਜੀ ਗਰਚਾ ਸਾਹਿਬ ਸਾਬਕਾ ਮੰਤਰੀ ਪੰਜਾਬ ਬੈਠੇ ਹੋਏ ਨੇ, ਇਸ ਹਲਕੇ ਦੇ ਬਹੁਤ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਸਰ ਹਰਪਾਲ ਸਿੰਘ ਜਿੱਲਾ ਜਿਹੜੇ ਉਸੇ ਦਿਨ ਤੋਂ ਪਰਿਵਾਰ ਨਾਲ ਜੁੜੇ ਹੋਏ ਨੇ, ਸਰ ਚਰਨ ਸਿੰਘ ਜੀ ਆਲਮਗੀਰ ਦੂਸਰੇ ਸ਼੍ਰੋਮਣੀ ਕਮੇਟੀ ਮੈਂਬਰ ਇਸ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਰੀਕ ਹੋ ਕੇ ਸੰਗਤ ਦੇ ਵਿੱਚ ਬੈਠੇ ਹੋਏ ਨੇ, ਸਰਦਾਰ ਮਾਨ ਸਿੰਘ ਜੀ ਗਰਚਾ, ਸਰ ਜਸਵੰਤ ਸਿੰਘ ਜੀ ਬੁਰਜਲੇਟ, ਸਰਬੰਤ ਸਿੰਘ ਜੀ ਦਵਰਜੀ ਪ੍ਰਧਾਨ ਨਗਰ ਕੌਂਸਲ, ਸਰ ਤੇਜ ਪ੍ਰਕਾਸ਼ ਸਿੰਘ ਜੀ ਸਾਬਕਾ ਮੰਤਰੀ ਪੰਜਾਬ, ਸਰ ਗੁਰਨਾਮ ਸਿੰਘ ਜੀ ਉਡੇਚਾ, ਸਰਦਾਰ ਜਗਵੀਰ ਸਿੰਘ ਜੀ ਸੋਖੀ ਸਾਹਿਬ ਚੇਅਰਮੈਨ ਪਲੈਨਿੰਗ ਬੋਰਡ ਡਿਸਟ੍ਰਿਕਟ ਲੁਧਿਆਣਾ ਸੰਗਤ ਵਿੱਚ ਬੈਠੇ ਹੋਏ ਨੇ, ਸਰ ਬਲਵੰਤ ਸਿੰਘ ਜੀ ਘਰੋਟੀ, ਸਰ ਹਰਭਜਨ ਸਿੰਘ ਜੀ ਘਰੋਟੀ, ਸਰ ਮੇਜਰ ਸਿੰਘ ਜੀ ਮੁੰਡੀ, ਸਰ ਹਰਜੀਤ ਸਿੰਘ ਜੀ ਰਾਮਪੁਰ, ਸਰ ਪ੍ਰੀਤਮ ਸਿੰਘ ਜੀ ਮਾਨਗੜ੍ਹ, ਸਰ ਪ੍ਰੀਤਮ ਸਿੰਘ ਜੀ ਮਾਂਗਟ, ਸਰ ਤਪਿੰਦਰ ਸਿੰਘ ਜੀ ਨਾਗਰਾ, ਐਡਵੋਕੇਟ ਸਾਹਿਬ ਮੇਜਰ ਸਿੰਘ ਕੱਦੂ ਜੀ, ਸਰ ਮੇਜਰ ਸਿੰਘ ਕਟਾਣਾ, ਅਛਰਾ ਸਿੰਘ ਜੀ ਰਾਮਪੁਰ, ਬਾਬਾ ਜਗਰੂਪ ਸਿੰਘ ਜੀ ਸਾਹਿਵਾਲ, ਸਰ ਨਰਿੰਦਰ ਸਿੰਘ ਜੀ ਸ਼ਾਹਪੁਰ। ਮੈਂ ਦੋ ਮਿੰਟ ਵਾਸਤੇ ਸਾਰੇ ਲਗਭਗ ਸਾਰੀਆਂ ਪਾਰਟੀਆਂ ਦਾ ਇੱਕ ਇੱਕ ਬੁਲਾਰਾ ਬਣਾਉਣ ਬਾਰੇ ਵਿਚਾਰ ਸੀ, ਪਰੰਤੂ ਮੇਰੇ ਪਰਮ ਮਿੱਤਰ ਸਰਦਾਰ ਬਿਕਰਮਜੀਤ ਸਿੰਘ ਚੀਮਾ, ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ ਸਰ ਨਵਜੋਤ ਸਿੰਘ ਜਾਗੋ, ਉਹਨਾਂ ਨੇ ਆਪ ਵੀ ਕਿਹਾ ਕਿ ਸਮਾਂ ਬਹੁਤ ਹੋ ਚੁੱਕਿਆ, ਜਿੰਨੀ ਛੇਤੀ ਹੋ ਸਕਦਾ ਇਸ ਸਮਾਗਮ ਨੂੰ ਸਮਾਪਤ ਕੀਤਾ ਜਾਵੇ, ਗਰਮੀ ਵੀ ਹੈ। ਸੋ ਮੈਂ ਬੇਨਤੀ ਕਰਾਂਗਾ ਕੇਵਲ ਦੋ ਮਿੰਟ ਲਈ ਕਾਂਗਰਸ ਪਾਰਟੀ ਵੱਲੋਂ ਸਾਬਕਾ ਮੰਤਰੀ ਸਰ ਬਲਕੀਰ ਸਿੰਘ ਜੀ ਦਾ ਖਾਨ ਕਿ ਕੇਵਲ ਦੋ ਮਿੰਟ ਲਈ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਅਕਾਲ ਨੂੰ ਰੰਗ ਸਿੰਘ ਭੇਟ ਕਰੋ। ਸਰ ਬਲਕੀਰ ਸਿੰਘ ਜੀ ਦਾ ਅੱਜ ਆਪਾਂ ਸਾਰੇ ਬੜੇ ਹੀ ਦੁੱਖ ਦੀ ਘੜੀ ਵੇ ਆਪਣੇ ਅੰਤਾਂ ਤੋਂ ਪਿਆਰੇ ਪਿਆਰੇ ਜੀ ਕਾਕਾ ਨਰੰਗ ਸਿੰਘ ਚੱਜ, ਸਪੁੱਤਰ ਸਰਦਾਰ ਪ੍ਰੀਤਮ ਸਿੰਘ ਸਾਡਾ, ਉੱਤਾਂ ਤੋਂ ਪਿਆਰਾ ਭਤੀਜਾ ਸਰਦਾਰ ਬਲਦੇਵ ਸਿੰਘ ਹੋਣਾ ਦਾ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਰਧਾ ਅਤੇ ਸਤਿਕਾਰ ਭੇਟ ਕਰਨ ਵਾਸਤੇ, ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਹਾਜ਼ਰ ਹੋਏ ਹਾਂ। ਗੁਰੂ ਘਰ ਦੇ ਕੀਰਤੀ ਜਥੇ ਨੇ ਰੱਬੀ ਗੁਰਬਾਣੀ ਦਾ ਕੀਰਤਨ ਵਿਖਿਆਨ ਕਰਕੇ ਪਰਿਵਾਰ ਨੂੰ ਸੰਗਤਾਂ ਨੂੰ ਧਾਰ ਦੇਣ ਦਾ ਯਤਨ ਕੀਤਾ। ਮੈਂ ਤਾਂ ਅਰਦਾਸ ਕਰਾਂਗਾ ਸੱਚੇ ਪਾਤਸ਼ਾਹ ਨਰੰਗ ਸਿੰਘ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਸਾਨੂੰ ਸਾਰਿਆਂ ਨੂੰ ਭਾਣਾ ਬਣਾਉਣ ਦਾ ਵਰ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਉਸ ਤੋਂ ਪਹਿਲਾਂ ਕਿ ਮੈਂ ਬੇਨਤੀ ਕਰਾਂਗਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮਾਨ ਸਾਹਿਬ ਨਾਲ, ਸਰਕਲ ਮਾਸਟਰ ਕਨੈਲ ਸਿੰਘ ਜੀ ਨਾਰੀ ਕੇ ਕੌਮੀ ਜਨਰਲ ਸਕੱਤਰ ਨੇ ਉਸ ਸਟੇਜ ਦੇ ਉੱਤੇ ਆਉਣ, ਮੈਂ ਮਾਫ਼ੀ ਚਾਹਵਾਂਗਾ। ਬਹੁਤ ਹੀ ਸਤਿਕਾਰਯੋਗ ਬਾਬਾ ਅਮਰਜੀਤ ਸਿੰਘ ਜੀ ਰਾਹ, ਸਰ ਗੁਰਦਿਆਲ ਸਿੰਘ ਜੀ ਭੜਿਆਚਾ ਤੋਂ, ਸਰ ਜਸਵੀਰ ਸਿੰਘ ਨਿਜ਼ਾਮਪੁਰ, ਐਡਵੋਕੇਟ ਬਲਵਿੰਦਰ ਸਿੰਘ ਜੀ, ਮੇਰੇ ਮਿੱਤਰ ਸਰ ਦਵਿੰਦਰ ਸਿੰਘ ਜੀ ਟਿੰਬਰਵਾਲ, ਬਹੁਤ ਹੀ ਸਤਿਕਾਰਯੋਗ ਨਗਰ ਕੌਂਸਲ ਪੈੜ ਦੇ ਪ੍ਰਧਾਨ ਸਰ ਪ੍ਰੋਫੈਸਰ ਭੁਪਿੰਦਰ ਸਿੰਘ ਜੀ, ਸਰ ਹਰਨੇਕ ਸਿੰਘ ਭੁਟਾਣੀ ਜੀ, ਜਸ਼ਪਾਲ ਬਿੱਲੂ ਜੀ, ਗੁਰਮੇਲ ਸਿੰਘ ਜੀ ਬੇਗੋਵਾਲ ਸਿੰਘ ਜੀ ਬੇਗੋਵਾਲ ਸਾਹਿਬ, ਨਿਰਮਲ ਸਿੰਘ ਜੀ ਧਾਲੀਵਾਲ, ਸਰਬੰਸ ਸਿੰਘ ਜੀ ਗਿੱਲ, ਰਿਸ਼ਪਾਲ ਸਿੰਘ ਗਗੜਾ ਜੀ, ਬਾਬਾ ਮਨਜੀਤ ਸਿੰਘ ਜੀ ਗੁਰਦੁਆਰਾ ਸਾਹਿਬ ਹੋਤੀ ਮੈਦਾਨ ਤੋਂ, ਕਾਰ ਸੇਵਾ ਵਾਲੇ ਮਹਾਂਪੁਰਖ ਸੋਮਾ ਸਰ ਸਾਹਿਬ ਟਿੱਬਾ ਤੋਂ, ਪ੍ਰਿੰਸੀਪਲ ਜਤਿੰਦਰ ਸ਼ਰਮਾ ਜੀ, ਬੀਬੀ ਜਸਪ੍ਰੀਤ ਕੌਰ ਜੀ ਡੈਚਾ, ਸਮਰਕੀਤ ਸਿੰਘ ਜੀ ਡੈਚਾ, ਸਰ ਕੁਲਵੰਤ ਸਿੰਘ ਜੀ ਸਾਬਕਾ ਪ੍ਰਧਾਨ ਸਾਹਿਵਾਲ। ਸੋ ਮੈਂ ਬੇਨਤੀ ਕਰਾਂਗਾ ਮਾਸਟਰ ਕਨੈਲ ਸਿੰਘ ਜੀ ਨਾਰੀ ਕੇਵਲ ਦੋ ਮਿੰਟ ਲਈ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਨ। ਮਾਸਟਰ ਕਰਨੈਲ ਸਿੰਘ ਜੀ ਨਾਲ ਇਸ ਅਕੈਦ ਦੁੱਖ ਦੀ ਘੜੀ ਵਿੱਚ
ਇਕੱਠੇ ਹੋਏ ਸਤਸੰਗ ਜੀ ਨਿਮਰਤਾ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੁੱਖ ਨੂੰ ਆਪਾਂ ਸਾਰੇ ਹੀ ਅਨੁਭਵ ਕਰਦੇ ਹਾਂ। ਇਹ ਜਿਹੜਾ ਮਨੁੱਖ ਦਾ ਜੀਵਨ ਹੈ, ਇਹ ਦੁੱਖਾਂ ਸੁੱਖਾਂ ਨਾਲ ਚੱਲਦਾ। ਇਹ ਦੁੱਖਾਂ ਸੁੱਖਾਂ ਦੇ ਵਿੱਚ ਵਾਧਾ ਘਾਟਾ ਕਰਨਾ ਅਕਾਲ ਪੁਰਖ ਦੇ ਹੱਥ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਥ ਹੈ। ਮੈਂ ਤਾਂ ਸਾਰੀ ਸੰਗਤ ਨੂੰ, ਪਰਮਾਤਮਾ ਨੂੰ ਐਡਾ ਜਿਹੜਾ ਦੁੱਖ ਹੈ ਇਹਦੇ ਬਾਰੇ ਤਾਂ ਨਹੀਂ ਮੈਂ ਕੁਝ ਕਹਿ ਸਕਦਾ, ਮੈਂ ਇੰਨਾ ਸਮਰੱਥਾ ਨਹੀਂ ਰੱਖਦਾ। ਬੇਨਤੀ ਕਰਦਾ ਕਿ ਜੀਵਨ ਨੂੰ ਸੁੱਖਾਂ ਨੂੰ ਸਹਿਣ ਦੇ, ਦੁੱਖਾਂ ਨੂੰ ਸਹਿਣ ਦੇ ਕਾਬਲ ਬਣਾਉਣ ਲਈ ਹਰ ਪ੍ਰਾਣੀ ਨੂੰ ਅੰਮ੍ਰਿਤ ਵੇਲੇ ਉੱਠ ਕੇ ਅਰਦਾਸ ਕਰਨੀ ਚਾਹੀਦੀ ਹੈ ਕਿ ਹੇ ਪਰਮਾਤਮਾ, ਹੇ ਗੁਰੂ ਗ੍ਰੰਥ ਸਾਹਿਬ, ਮੈਨੂੰ ਅੱਜ ਦਾ ਨਵਾਂ ਦਿਨ ਦਿਖਾਇਆ, ਜੀਵਨ ਦਿੱਤਾ, ਤੁਸੀਂ ਮੈਨੂੰ ਬਚਾ ਕੇ ਰੱਖਣਾ ਤੇ ਫਿਰ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਇਹ ਜਿਹੜਾ ਦੁੱਖ ਹੈ ਮੇਰੇ ਕਹਿਣ ਨਾਲ ਜਾਂ ਕਿਸੇ ਹੋਰ ਦੀ ਸਿਆਣਪ ਨਾਲ ਨਹੀਂ ਘਟ ਸਕਦਾ, ਖੁਦ ਗੁਰੂ ਗ੍ਰੰਥ ਸਾਹਿਬ ਹੀ ਪਰਿਵਾਰ ਨੂੰ ਧਾਰਸ ਦੇਣ, ਉਹ ਖੁਦ ਹੀ ਇਹਨਾਂ ਨੂੰ ਦਿਲਾਸਾ ਦੇਣ ਤੇ ਇਹ ਦੁੱਖ ਘਟਦਾ ਘਟ ਸਕਦਾ ਹੈ, ਇਸ ਦੁੱਖ ਨੂੰ ਸਹਾਰ ਸਕਦੇ ਨੇ। ਇਹ ਪਰਿਵਾਰ ਸਕੱਤਰ ਸਾਹਿਬ ਨੇ ਦੱਸਿਆ ਹੈ, ਇਹਨਾਂ ਦੇ ਪਿਤਾ ਬਹੁਤ ਹੀ ਗੁਰਮੁਖ ਨੇ। ਦੇਖੋ ਦੁੱਖ ਸੁੱਖ ਤਾਂ ਭਗਤਾਂ 'ਤੇ ਵੀ, ਗੁਰੂਆਂ 'ਤੇ ਵੀ, ਸਾਰਿਆਂ 'ਤੇ ਆਉਂਦੇ ਨੇ। ਉਹਨੂੰ ਕੱਟਣਾ ਕਿਵੇਂ ਹੈ, ਉਹਦੇ ਵਿੱਚ ਰਹਿਣਾ ਕਿਵੇਂ ਹੈ, ਉਹਦੇ ਵਾਸਤੇ ਸਾਨੂੰ ਗੁਰਬਾਣੀ ਦੱਸਦੀ ਹੈ, ਉਹਦਾ ਹੀ ਅਸੀਂ ਸਹਾਰਾ ਲੈ ਸਕਦੇ ਹਾਂ। ਇਹ ਦੁੱਖ ਦੀ ਘੜੀ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਨੇ, ਕਿਉਂਕਿ ਇਸ ਪਰਿਵਾਰ ਨਾਲ ਉਹਨਾਂ ਦਾ ਬਹੁਤ ਸੁਨੇਹ ਹੈ, ਉਹਨਾਂ ਨੇ ਆਉਣਾ ਸੀ ਪਰ ਉਹ ਦਿੱਲੀ ਕੌਮੀ ਕਾਰਜ ਕਰਕੇ ਉੱਥੇ ਹਰ ਸਾਲ ਦੀ ਤਰ੍ਹਾਂ ਜਾਣਾ ਪਿਆ ਉਹਨਾਂ ਨੂੰ, ਉਹ ਨਹੀਂ ਆ ਸਕੇ। ਉਹਨਾਂ ਦੀ ਮੈਂ ਹਾਜ਼ਰੀ ਲਵਾਉਣਾ। ਮੈਂ ਸੰਗਤ ਨੂੰ ਫਿਰ ਦੁਬਾਰਾ ਬੇਨਤੀ ਕਰਦਾ ਕਿ ਜੋ ਸਿੱਖ ਕੌਮ ਹੈ, ਸਿੱਖ ਹੈ, ਇਹ ਮਨੁੱਖਾ ਜਾਤੀ ਦੇ ਵਿੱਚ ਸਰਵ ਸ੍ਰੇਸ਼ਟ ਹੈ। ਜਿਵੇਂ ਹਰ ਜਾਤੀ ਦੇ ਵਿੱਚ ਕੋਈ ਚੀਜ਼ ਉੱਤਮ ਹੁੰਦੀ ਹੈ, ਉਦਾਹਰਣ ਦੇ ਤੌਰ 'ਤੇ ਪੰਛੀਆਂ ਦੇ ਵਿੱਚ ਮੋਰ ਬਾਜ ਉੱਤਮ ਹੈ, ਜਾਨਵਰਾਂ ਦੇ ਵਿੱਚ, ਪਸ਼ੂਆਂ ਦੇ ਵਿੱਚ ਸ਼ੇਰ ਉੱਤਮ ਹੈ, ਅਤੇ ਮਨੁੱਖਾ ਜਾਤੀ ਦੇ ਵਿੱਚ ਸਿੱਖ ਸਭ ਤੋਂ ਉੱਤਮ ਪੈਦਾ ਕੀਤਾ। ਉਸ ਉੱਤਮਤਾਈ ਨੂੰ ਸੰਭਾਲਣ ਵਾਸਤੇ ਸਾਨੂੰ 24 ਘੰਟੇ ਗੁਰੂ ਮਹਾਰਾਜ ਦਾ ਪੱਲਾ ਫੜ ਕੇ ਰੱਖਣਾ ਚਾਹੀਦਾ ਅਤੇ ਜੀਵਨ ਦੇ ਵਿੱਚ ਬੇਮੁਹਤਾਜ ਹੋ ਕੇ, ਬਿਲਕੁਲ ਬੇਮੁਹਤਾਜ ਹੋ ਕੇ ਸਿੱਖ ਨੂੰ ਜੀਵਨ ਬਤੀਤ ਕਰਨਾ ਚਾਹੀਦਾ। ਇਹੀ ਸਹਾਰਾ ਹੈ ਇਹੋ ਜਿਹੇ ਦੁੱਖਾਂ ਨੂੰ ਸਹਾਰਨ ਦਾ। ਮੈਂ ਅੰਤ ਦੇ ਵਿੱਚ ਅਕਾਲ ਪੁਰਖ ਅੱਗੇ ਬੇਨਤੀ ਕਰਦਾ ਕਿ ਤੁਸੀਂ ਆਪ ਸਮਰੱਥ ਹੋ ਅਕਾਲ ਪੁਰਖ,
ਤੁਸੀਂ ਇਸ ਪਰਿਵਾਰ ਨੂੰ ਸਮਰੱਥਾ ਦਿਓ, ਉਸ ਬੱਚੇ ਨੂੰ। ਅਜਿਹਾ ਬੱਚਾ ਜੇ ਇੱਕ ਰਾਤ ਵੀ ਘਰ ਨਾ ਆਵੇ ਤਾਂ ਮਾਂ ਬਾਪ ਨੂੰ ਸਹਾਰਨਾ ਔਖਾ ਹੋ ਜਾਂਦਾ। ਹੁਣ ਐਡੇ ਵੱਡੇ ਦੁੱਖ ਨੂੰ ਤਾਂ ਫਿਰ ਅਕਾਲ ਪੁਰਖ ਆਪ ਹੀ ਸਹਾਈ ਹੋ ਸਕਦੇ ਨੇ। ਇੰਨੀਆਂ ਕੁ ਬੇਨਤੀਆਂ ਕਰਦਾ ਮੈਂ ਫਿਰ ਮੰਗਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਬਹੁਤ ਸਾਰੀਆਂ ਸੁਭਾਵਾਂ ਜਿਹਦੇ ਨਾਲ ਸਰਦਾਰ ਬਲਦੇਵ ਸਿੰਘ ਹੋਣੀ ਜੁੜੇ ਹੋਏ ਨੇ, ਪੰਜਾਬੀ ਸਾਹਿਤ ਅਕਾਦਮੀ ਵੱਲੋਂ, ਕੇਂਦਰੀ ਪੰਜਾਬੀ ਲਿਖਤ ਸਭਾ ਵੱਲੋਂ ਜਸਵੀਰ ਚਾਟ ਹੋਰਾਂ ਨੇ, ਜੋ ਕਿ ਵਾਈਸ ਪ੍ਰੈਜੀਡੈਂਟ ਨੇ ਦੱਸਿਆ ਕਿ ਅੱਜ ਚੰਡੀਗੜ੍ਹ ਧਰਨਾ ਸੀ ਸਾਰਿਆਂ ਵੱਲੋਂ, ਸ਼ੋਕ ਸੰਦੇਸ਼ ਇਸ ਸਮਾਗਮ ਲਈ ਭੇਜੇ ਗਏ ਨੇ। ਸਰ ਮਹੇਸ਼ ਇੰਦਰ ਸਿੰਘ ਗਰੇਵਾਲ, ਸਾਬਕਾ ਮੰਤਰੀ ਜਿਲ੍ਹਾ ਸਾਹਿਬ, ਨੇ ਦੱਸਿਆ ਹੈ ਕਿ ਸ਼ਾਮ ਨੂੰ ਪਰਿਵਾਰ ਕੋਲ ਹਾਜ਼ਰੀ ਪਾ ਕੇ ਜਾਣਗੇ ਚੰਡੀਗੜ੍ਹ ਨੇ। ਸੋ ਮੈਂ ਇਸ ਤੋਂ ਪਹਿਲਾਂ ਕਿ ਬੇਨਤੀ ਕਰਾਂ ਧੰਨਵਾਦ ਕਰਨ ਵਾਸਤੇ ਆਖਰੀ ਬੁਲਾਰੇ ਜਥੇਦਾਰ ਸੰਤਾ ਸਿੰਘ ਅਮੇਦਪੁਰ ਨੂੰ, ਮੈਂ ਉਚੇਚੇ ਤੌਰ 'ਤੇ ਪਰਿਵਾਰਕ ਮੈਂਬਰ ਨੇ ਜਿਹੜੇ ਜਿੱਥੇ, ਜਿਨ੍ਹਾਂ ਨੂੰ ਇਹ ਗੱਲ ਅੱਜ ਖਤਮ ਨਹੀਂ ਹੋ ਜਾਂਦੀ, ਅੱਜ ਤੋਂ ਬਾਅਦ ਇੱਕ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਸ਼ੁਰੂ ਹੋਣੀ ਹੈ ਲੰਘਦੇ ਵੜਦੇ, ਜਿਸ ਕੋਲ ਵੀ ਸਮਾਂ ਲੱਗੇ ਇਸ ਪਰਿਵਾਰ ਦੇ ਵਿੱਚ, ਕਾਕਾ ਅਨੁਰੰਗ ਸਿੰਘ ਦੀ ਮਾਤਾ ਕਮਲਜੀਤ ਕੌਰ, ਭੈਣ ਕੁਲਵੀਰ ਕੌਰ, ਕੁਲਦੀਪ ਸਿੰਘ ਭਰਾ, ਮਨਦੀਪ ਕੌਰ ਭੈਣ, ਸਾਰਿਆਂ ਨੂੰ, ਜਾਂ ਵਿਦੇਸ਼ ਬੈਠੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਕਿਸੇ ਨਾ ਕਿਸੇ ਤਰੀਕੇ ਸੋਸ਼ਲ ਮੀਡੀਆ ਦੇ ਜ਼ਰੀਏ, ਸਰ ਗੁਰਨਾਮ ਸਿੰਘ ਚਾਰਜ ਸਾਹਿਬ, ਰਣਜੀਤ ਸਿੰਘ ਚਾਰਜ, ਮਨਮੋਹਨ ਸਿੰਘ ਚਾਰਜ, ਸਲਵੰਤ ਸਿੰਘ ਚਾਰਜ ਜੀ, ਗੁਰਵਿੰਦਰ ਗੁਰੂ ਜੀ, ਪਰਮਿੰਦਰ ਸਿੰਘ ਬੈਂਚ ਜੀ, ਗੁਰਪ੍ਰੀਤ ਸਿੰਘ ਯੂ ਵਸੇ, ਇੰਦਰਜੀਤ ਸਿੰਘ ਯੂ ਵਸੇ, ਜਾਂ ਤਨਵੀਰ ਸਿੰਘ ਹੋਣੀ, ਸਾਰੇ ਪਰਿਵਾਰਕ ਮੈਂਬਰਾਂ ਨੂੰ ਕਿਸੇ ਨਾ ਕਿਸੇ ਤਰੀਕੇ ਆਪਾਂ ਸਾਰਿਆਂ ਨੇ ਹੌਸਲਾ ਦਿੰਦੇ ਰਹਿਣਾ ਹੈ, ਤਾਂ ਜੋ ਪਰਿਵਾਰ ਨੂੰ ਇਸ ਵੱਡੇ ਦੁੱਖ ਵਿੱਚੋਂ ਨਿਕਲਣ ਵਾਸਤੇ ਸਤਿਗੁਰੂ ਜੀ ਬਲ ਅਤੇ ਉਦਮ ਬਖਸ਼ਿਸ਼ ਕਰ। ਇੱਕ ਬੇਨਤੀ ਹੈ ਕਿ ਜਿਹੜਾ ਸੁਨੇਹਾ ਮਾਤਾ ਗੁਜਰੀ ਨੂੰ ਠੰਡੇ ਬੁਰਜ ਦੇ ਵਿੱਚ, ਹਰ ਗੱਲ ਨੂੰ ਸ਼ਹੀਦੀ ਸਿਧਾਂਤ ਨਾਲ ਜੋੜ ਕੇ ਨਹੀਂ ਵੇਖਿਆ ਜਾ ਸਕਦਾ, ਗੁਰੂ ਦੇ ਭਾਣੇ ਨਾਲ ਜੇ ਜੋੜ ਕੇ ਵੇਖਿਆ ਜਾਵੇ, ਜਿਹੜਾ ਸੁਨੇਹਾ ਮਾਤਾ ਗੁਜਰੀ ਨੂੰ ਠੰਡੇ ਬੁਰਜ ਦੇ ਵਿੱਚ ਮਿਲਿਆ ਸੀ ਆਖਰੀ ਦਿਨ, ਕਿ ਤੁਹਾਡੇ ਪੋਤੇ ਸ਼ਹੀਦ ਹੋ ਕੇ ਨੇ, ਦੁਨੀਆਂ ਤੋਂ ਚਲੇ ਗਏ ਨੇ, ਅਤੇ ਮਾਤਾ ਜੀ ਨੇ ਕੀ ਕੀਤਾ ਸੀ, ਪਰਮਾਤਮਾ ਨਾਲ ਜੁੜੇ ਸੀ, ਸ਼ਬਦ ਨਾਲ ਜੁੜੇ ਸੀ, ਜਿਹੜਾ ਸੁਨੇਹਾ ਮੇਰੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੂੰ ਰੈਕੋਰਡ ਦੀ ਧਰਤੀ 'ਤੇ ਮਿਲਿਆ ਸੀ, ਉੱਥੋਂ ਸਤਿਗੁਰੂ ਜੀ ਨੇ ਕੀ ਕੀਤਾ ਸੀ, ਕੇਵਲ ਸ਼ਬਦ ਸੰਤਾਪ ਦਾ ਸਹਾਰਾ ਲਿਆ ਸੀ, ਅਤੇ ਇਹ ਪਰਿਵਾਰ ਸਰਦਾਰ ਬਲਦੇਵ ਸਿੰਘ ਹੋਣੀ, ਸਾਰਾ ਪਰਿਵਾਰ ਰੂਹਾਨੀ ਸ਼ਬਦ ਦੇ ਉਸ ਲਈ ਨੇ, ਰੂਹਾਨੀ ਸ਼ਬਦ ਦੇ ਸਿਧਾਂਤ 'ਤੇ ਪਹਿਰਾ ਦੇਣ ਵਾਲੇ ਨੇ, ਪਰਿਵਾਰ ਨੇ ਵੀ ਇਸੇ ਤਰ੍ਹਾਂ ਸ਼ਬਦ ਨਾਲ ਜੁੜਨਾ ਹੈ, ਸਾਡਾ ਇਤਿਹਾਸ ਸਾਨੂੰ ਪ੍ਰੇਰਣਾ ਦਿੰਦਾ ਹੈ, ਸਾਡੇ ਸਿਰ 'ਤੇ ਹੱਥ ਰੱਖਦਾ ਹੈ। ਮੈਂ ਬੇਨਤੀ ਕਰਾਂ ਜਥੇਦਾਰ ਸੰਤਾ ਸਿੰਘ ਅਮੇਦਪੁਰ ਜੀ ਨੂੰ ਕਿ ਉਹ ਪਰਿਵਾਰ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਨ, ਅਤੇ ਕਾਕਾ ਜੀ ਨੂੰ ਸ਼ਰਧਾ ਦੇ ਸਮੂਹ ਭੇਟ ਕਰਨ। ਜਥੇਦਾਰ ਸੰਤਾ ਸਿੰਘ ਅਮੇਦਪੁਰੀ, ਫਾਰਮਰ ਚੇਅਰਮੈਨ ਐਸਐਸ ਬੋਰਡ ਅਤੇ ਸਾਬਕਾ ਪ੍ਰਧਾਨ ਜ਼ਿਲ੍ਹਾ ਅਕਾਲੀ ਦਲ। ਵਾਰੀਆ ਦੋ ਜਹਾਨ ਸਤਿਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਭਾਵਨਾ ਪਵਿੱਤਰ ਹਜ਼ੂਰੀ ਵਿੱਚ, ਸਤਿਕਾਰਯੋਗ ਮੇਰੇ ਵੀਰ ਸਾਹਿਬ ਸਿੰਘ ਜੀ ਦੇ ਰਖਤੇ ਜ਼ੇਰ, ਸਾਡੇ ਪਰਮ ਮਿੱਤਰ ਸਰ ਬਲਦੇਵ ਸਿੰਘ ਜੀ, ਸਰਪੰਚ ਸਾਹਿਬ ਜੀ ਦੇ ਬਹੁਤ ਹੀ ਲਾਡਲੇ ਭਤੀਜੇ, ਕਾਕਾ ਨਰਿੰਦਰ ਸਿੰਘ ਜੀ ਦੇ ਪਰਸਾਏ ਅੰਤਮ ਅਰਦਾਸ ਜੋੜੇ ਅਤੇ ਪਰਿਵਾਰ ਨਾਲ ਤੋਂ ਸਾਂਝਾ ਕਰਨ ਵਾਸਤੇ, ਸੁਮੋ ਭਾਈ ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈ ਆ ਗਿਆ ਫਿਰ ਹੋ ਬੁਲਾਇਆ, ਨਾ ਧਨ ਪੁੱਛੀ ਨਾ ਮਤਾ ਪਕਾਇਆ, ਸਰਫੇ ਸਰਫੇ ਸਦਾ ਸਦਾ ਏਵੇਂ ਗਈ ਵਿਹਾਏ, ਨਾਨਕ ਕਿਸ ਨੂੰ ਆਖੀਐ ਬਿਨ ਪੁੱਛਿਆ ਹੀ ਲੈ ਜਾਏ। ਦੋ ਸ਼ਬਦ ਅਸੀਂ ਅਕਸਰ ਸਰਵਣ ਕਰਦੇ ਹਾਂ, ਜਪਜੀ ਸਾਹਿਬ ਦੇ ਵਿੱਚ ਜਿਹੜੇ ਆਪਾਂ ਸਰਵਣ ਵੀ ਕਰਦੇ ਹਾਂ, ਪੜ੍ਹਦੇ ਵੀ ਹਾਂ, ਇੱਕ ਸੰਯੋਗ ਹੈ, ਇੱਕ ਵਿਯੋਗ ਹੈ। ਸੰਯੋਗ ਦਾ ਭਾਵ ਹੈ ਮੇਰ, ਵਿਯੋਗ ਦਾ ਮੈਂ ਵਿਛੜਨਾ, ਮਿਲਾਪ ਖੁਸ਼ੀ ਹੈ, ਵਿਛੋੜਾ ਦੁਖ ਹੈ।
ਸੰਯੋਗ ਵਿਯੋਗ ਦੋਏ ਕਾਰ ਚਲਾਵੇ, ਸੰਸਾਰ ਦੀ ਸਾਰੀ ਸ੍ਰਿਸ਼ਟੀ ਚੱਲਦੀ ਹੈ, ਦਿਲ ਵੀ ਹੈ, ਦੁੱਖ ਵੀ ਹੈ, ਸੁੱਖ ਵੀ ਹੈ, ਲਿਖੇ ਜਾਵੇ ਭਾਗ ਭਾਗਾਂ ਦੇ ਅਨੁਸਾਰ ਜੋ ਲਿਖੇ ਉੱਥੇ ਹੁੰਦਾ ਹੈ। ਬਹੁਤ ਵੱਡਾ ਦੁੱਖ ਹੈ ਕਿ ਜਿਸ ਤਰ੍ਹਾਂ ਪਹਿਲਾਂ ਸਾਰਿਆਂ ਨੇ ਕਿਹਾ, ਤੁਸੀਂ ਸਾਰੇ ਜਾਣਦੇ ਹੋ ਇਸ ਪਰਿਵਾਰ ਬਾਰੇ ਵੀ, ਇਸ ਅਤਿਆਈ ਨੇ ਅਤੇ ਅੰਤ ਅਗਹਿ ਅਤੇ ਅਸਹਿ ਘਟਨਾ ਜੋ ਵਾਪਰੀ ਹੈ ਕਿ ਕਾਕਾ ਜੀ ਹਮੇਸ਼ਾ ਵਾਸਤੇ ਪਰਿਵਾਰ ਨੂੰ ਇਸ ਫਾਨੀ ਸੰਸਾਰ ਨੂੰ ਸਦੀ ਵੀ ਵਿਛੋੜਾ ਦੇਣਗੇ, ਬੜਾ ਵੱਡਾ ਦੁੱਖ ਹੈ। ਸ਼ਬਦਾਂ ਲਈ ਕਹਿਣਾ ਬਿਆਨਣਾ ਬੜਾ ਔਖਾ ਹੀ ਨਹੀਂ ਬਲਕਿ ਅਸੰਭਵ ਹੈ, ਹੋ ਹੀ ਨਹੀਂ ਸਕਦਾ। ਅਹਿਸਾਸ ਤੇ ਮਹਿਸੂਸ ਕੀਤਾ ਜਾਂਦਾ ਕਿ ਵਿਛੋੜਾ ਪੈ ਗਿਆ, ਐਡਾ ਵੱਡਾ ਦੁੱਖ ਹੈ ਅੱਜ ਪਰਿਵਾਰ ਦੇ ਮਨਾਂ 'ਤੇ। ਔਰ ਜਿੰਨੇ ਵੀ ਕਿਉਂਕਿ ਮੋਹਦੀਆਂ ਤੰਦਾਂ ਨੇ ਆਉਣੇ ਸਾਡੇ ਜਦੋਂ ਸੰਸਾਰ ਵਿੱਚ ਆਉਂਦੀਆਂ ਛੁੱਟੀਆਂ ਨੇ, ਪਰਿਵਾਰਾਂ ਵਿੱਚ ਜੀਆਂ ਨਾਲ, ਰਿਸ਼ਤੇਦਾਰਾਂ ਨਾਲ, ਯਾਰਾਂ ਦੋਸਤਾਂ ਨਾਲ, ਜਦੋਂ ਫਿਰ ਉਹ ਐਸੇ ਸਮੇਂ ਅੰਤਿਮ ਸਮੇਂ ਟੁੱਟਦੀਆਂ ਨੇ ਵਿਛੋੜੇ ਕਾਰਨ, ਜਿੰਨਾ ਜਿੰਨਾ ਸੰਬੰਧ ਹੈ ਉਹਨਾਂ ਉਹਨਾਂ ਦੁੱਖ ਹਾਰੇ ਭਰੇ ਹੁੰਦਾ, ਬੜੇ ਭਰੇ ਮਨਾਂ ਦੇ ਨਾਲ, ਸਿਜਲ ਅੱਖਾਂ ਦੇ ਨਾਲ। ਉਹ ਸਾਡੇ ਬਹੁਤ ਹੀ ਹੋਣਹਾਰ ਸਾਡੇ ਪੁੱਤਰ ਨੂੰ ਆਪਾਂ ਉਹਨਾਂ ਦੀ ਅੰਤਮ ਅਰਦਾਸ ਜੁੜੇ ਹਾਂ। ਬੜੀਆਂ ਸਾਡੇ ਸੱਜਣਾਂ ਹੁੰਦੀਆਂ ਨੇ ਮਾਪਿਆਂ ਦੀਆਂ, ਤਿਲ ਤਿਲ ਕਰਕੇ ਸਮਾਂ ਥੋੜ੍ਹਾ ਥੋੜ੍ਹਾ ਬੀਤਦਾ, ਹਰ ਪਲ ਪਲ ਹਰ ਘੜੀ ਬੱਚੇ ਪ੍ਰਤੀ ਮਾਂ ਅਰਦਾਸ ਕਰਦੀ ਹੈ, ਪਿਤਾ ਦੇਖਦਾ ਦੇਖ ਰੇਖ ਕਰਦਾ ਕਿ ਮੈਨੂੰ ਸਮੇਂ ਦੇ ਹਾਣੀ ਬਣਾ ਕੇ ਮੈਂ ਇਸ ਮੁਕਾਮ 'ਤੇ ਇਹਨੂੰ ਪਹੁੰਚਾਉਣਾ, ਉਹਦੇ ਲਈ ਵੱਧ ਰਿਹਾ ਸੀ ਜ਼ਿੰਦਗੀ ਦੀ ਲਾਲੀਸ 'ਤੇ ਪੈਰ ਰੱਖਦੇ ਇਹ ਪਾਣਾ ਨਾ ਹੋ ਗਿਆ। ਬਹੁਤ ਸੱਜਣਾ ਸਨ, ਸਤਿਗੁਰੂ ਬਚਨ ਕਰਦੇ ਵੀ ਮਾਂ ਬੜੀ ਸੋਚਦੀ ਹੈ, ਜਨਮੀ ਜਾਨ ਸੁੱਤ ਵੱਡਾ ਹੋਤਾ ਹੈ, ਮਾਂ ਸੋਚਦੀ ਹੈ ਮੇਰਾ ਪੁੱਤਰ ਵੱਡਾ ਹੋ ਰਿਹਾ ਹੈ, ਹੁਣ ਸਾਲ ਦਾ ਹੋ ਗਿਆ, ਦੋ ਸਾਲ ਦਾ ਹੋ ਗਿਆ, ਰੁੜਨ ਲੱਗ ਗਿਆ, ਹੁਣ ਤੁਰਨ ਲੱਗ ਗਿਆ, ਹੁਣ ਬੋਲਣ ਲੱਗ ਗਿਆ। ਇਹ ਸੱਜਣਾ ਮਾਂ ਦੀ ਬੜੀ ਖੁਸ਼ ਹੁੰਦੀ ਹੈ। ਸਤਿਗੁਰੂ ਜੀ ਬਚਨ ਕਰਦੇ ਨੇ ਜਨਮੀ ਜਾਨ ਸੁੱਤ ਵੱਡਾ ਹੋਤਾ ਹੈ, ਇਤਨਾ ਵੀ ਨਾ ਜਾਣੇ ਕਿ ਦਿਨ ਦਿਨ ਅਪਤ ਘਟਦਾ ਹੈ। ਭੋਲੀ ਮਾਂ ਨੂੰ ਇਹ ਨਹੀਂ ਖਬਰ ਕਿਉਂਕਿ ਜ਼ਿੰਦਗੀ ਜੋ ਸਮਾਂ ਸੀਮਤ ਹੈ, ਸਵਾਸ ਸੀਮਤ ਨੇ, ਅਸੀਂ ਮੌਤ ਵੱਲ ਨੂੰ ਵੱਧ ਰਹੇ ਹਾਂ, ਜਨਮ ਤੋਂ ਲਾ ਕੇ ਰੋਜ਼ ਸਵਾਸ ਘਟਦੇ ਜਾਣ, ਮੌਤ ਵੱਲ ਨੂੰ ਵੱਧਦੇ ਸਾਡਾ ਕਦੋਂ ਮੌਤ ਵੱਲ ਜਾ ਰਿਹਾ ਹੈ, ਪਰ ਕਦੋਂ ਕਿਸੇ ਨੂੰ ਕੋਈ ਖਬਰ ਨਹੀਂ ਹੈ। ਪਰ ਇਸ ਵਕਤ ਜਾਣਾ ਕਿਉਂਕਿ ਸਾਡੀ ਸਾਰੀ ਸੋਚ ਹੈ ਕਿ ਉਹਦੇ ਲਈ ਇਹ ਸਹਿਣਾ ਬੜਾ ਔਖਾ ਹੈ। ਸੋ ਕਿੰਨੇ ਸ਼ਬਦ ਕਿੰਨੇ ਗਹਿਰੀ ਕਿ ਇਹ ਜੋ ਦੁੱਖ ਦੇ ਇਸ ਅਧਿਆਤਮ ਦੁੱਖ ਨੂੰ ਕਹਿਣਾ ਪਿਆਣਾ ਬੜਾ ਔਖਾ ਹੈ। ਸੋ ਆਪਾਂ ਸਾਰੇ ਜਿੱਥੇ ਸੱਜਣ ਮਿੱਤਰ ਦੋਸਤ ਸਾਖ ਸੰਬੰਧੀ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਸੱਜਣ ਬੈਠੇ ਨੇ, ਸਾਰੀ ਸਮਾਜ ਸੇਵੀ ਸੰਸਥਾ ਦੇ ਧਾਰਮਿਕ ਸੰਸਥਾ ਨੇ, ਸਾਡੇ ਸਾਹਿਤਕ ਜਿਹੜੇ ਸਭਾਵਾਂ ਨੇ ਉਹ ਇੱਥੇ ਨੇ, ਹੋਰ ਸਾਰੇ ਇਲਾਕੇ ਦੇ ਪਤਵੰਤੇ ਸੱਜਣ ਕਹਿਲੀਆਂ ਮੇਰੇ ਭੈਣ ਭਰਾ ਤੁਸੀਂ ਆਏ ਹੋ ਸਾਰੇ, ਕਿਉਂਕਿ ਇਸ ਮੌਕੇ ਤਿੰਨ ਜਣਾ ਸਹਾਈ ਪਰਿਵਾਰ ਨੇ, ਗੁਰਸਿੱਖ ਪਰਿਵਾਰ ਹੈ, ਗੁਰੂ ਦੀ ਰਜਾ 'ਤੇ ਵਿਚਰਨ ਵਾਲਾ ਪਰਿਵਾਰ ਹੈ। ਕੁਝ ਦਿਨ ਪਹਿਲਾਂ ਰਾਸ਼ਟਰ ਦਵਾਇਆ ਪਰਿਵਾਰ ਦੇ ਨਾਲ ਸਰਜੀਤ ਸਿੰਘ ਜਾਂ ਬਲਦੇਵ ਸਿੰਘ ਨਾਲ ਗੱਲ ਕਰਦੇ ਸੀ, ਜਿਵੇਂ ਕੋਈ ਸਬਰ ਕਰ ਲੈਂਦਾ ਨਾ ਉਸ ਤਰ੍ਹਾਂ ਚੰਗਾ ਲੱਗਦਾ ਸੀ ਕਿਉਂਕਿ ਉਹਦੇ ਭਾਵੇਂ ਉੱਚੇ ਰਹਿਣਾ ਸਿੱਖਿਆ। ਤਿੰਨ ਗੱਲਾਂ ਸਹਾਈ ਹੋ ਗਈਆਂ ਨੇ, ਵੈਸੇ ਤਾਂ ਗੁਰਸਿੱਖ ਗੁਰਮਤਿ ਦੇ ਧਾਰਨੀ ਹੈ, ਪਰਿਵਾਰ ਦੱਸਣ ਦੀ ਲੋੜ ਨਹੀਂ, ਕਰੇ ਹੈ ਗੁਰੂ ਦੀ ਰਹਿਮਤ ਹੈ। ਇਹ ਸਮਾਂ ਐਸਾ ਹੋਣਾ ਹੀ ਸੀ ਜ਼ਿੰਦਗੀ 'ਚ ਲਿਖਿਆ, ਜੇ ਅਸੀਂ ਸਹਿਬੇ ਕਮਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਨੂੰ ਜਦੋਂ ਸੁਣਦੇ ਵੀ ਹਾਂ, ਪੜ੍ਹਦੇ ਵੀ ਹਾਂ, ਤਾਂ ਜਿੱਥੇ ਉਹਨਾਂ ਦੇ ਜੀ ਸਰਬਾਂ ਸਵਾਰਨ ਦੀ ਗੱਲ ਆਉਂਦੀ ਹੈ, ਉੱਥੇ ਏਡਾ ਵੱਡਾ ਸਬਰ ਜਿਹੜਾ ਉਹਨਾਂ ਦੇ ਜੀਵਨ ਦਾ, ਇਹ ਦੇਖ ਕੇ ਸਾਨੂੰ ਬਹੁਤ ਜ਼ਿੰਦਗੀ ਸਿੱਖਣ ਨੂੰ ਮਿਲਦਾ। ਤਿੰਨ ਗੱਲਾਂ ਇਸ ਸਮੇਂ ਸਹਾਈ ਪਰਿਵਾਰ ਦੇ ਲਈ ਨੇ, ਆਪਣੇ ਸਾਰਿਆਂ ਲਈ ਨੇ।
ਕਿਰਤਨ ਗੁਰੂ ਦੀ ਬਾਣੀ ਦਾ ਉਪਦੇਸ਼ ਲੈ ਕੀਰਤਨ ਜੋ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਸ੍ਰੀ ਅੰਮ੍ਰਿਤਸਰ ਤੋਂ ਆਏ ਹਜ਼ੂਰੀ ਦੇ ਜਥੇ ਨੇ ਕੀਤਾ ਹੈ, ਉਹ ਬਾਣੀ ਦੇ ਉਪਦੇਸ਼ ਨੇ ਸਾਡੇ ਮਨ ਨੂੰ ਢਾਰ ਸਮਝਦੀ ਹੈ ਕਿ ਜ਼ਿੰਦਗੀ ਕੀ ਹੈ, ਸਾਡਾ ਸੰਬੰਧ ਕੀ ਹੈ ਸੰਸਾਰ 'ਚ। ਦੂਸਰਾ ਗੁਰੂ ਸਾਹਿਬਾਨਾਂ ਦੇ ਜੀਵਨ ਹੈ, ਜਿਹੜਾ ਉਹਨਾਂ ਨੇ ਇੱਕ ਪ੍ਰੈਕਟੀਕਲ ਜੀਵਨ ਜੀਏ, ਕਹਿ ਕੇ ਨਹੀਂ ਗਏ, ਕਮਾ ਕੇ ਗਏ, ਉਹਨੂੰ ਦੇਖ ਕੇ ਢਾਰ ਸਮਝਦੀ ਹੈ ਕਿ ਗੁਰੂ ਸਾਹਿਬਾਨਾਂ 'ਤੇ ਸਾਨੂੰ ਜਿਹੜਾ ਔਖਾ ਸਮਾਂ ਆ ਸਕਦਾ ਹੈ, ਉਹਨਾਂ ਨੇ ਕਿਵੇਂ ਚੱਲਿਆ, ਕਿਵੇਂ ਸਬਰ ਕੀਤਾ, ਸਾਨੂੰ ਵੀ ਉਸ ਤਰ੍ਹਾਂ ਕਰਨਾ ਚਾਹੀਦਾ। ਕੋਈ ਰੋਸ ਨਹੀਂ ਪਰਮਾਤਮਾ 'ਤੇ ਕਾਰ ਕੁਛ ਦੇ ਕੀਤਾ, ਜਿਸ ਕੀ ਵਸਤ ਸੋਈ ਲੈ ਜਾਏ ਨਾ ਰੋਸ ਕਿਸੇ ਸੁਖੀ ਤੇ ਕਿਸੇ ਰਾਮ ਲੱਗੀ ਤੇ ਵਸਤੂ ਉਹਦੀ ਹੈ ਉਹ ਲੈ ਗਿਆ, ਇਸ ਕਾਰਨ ਚਲੇ ਗਿਆ ਮਾਰਗ ਜਾਣਦਾ। ਔਰ ਇਹ ਹਾਰ ਬਣਨਾ ਸੀ। ਔਰ ਆਖਰ ਤੀਜਾ, ਅੱਜ ਜਿੰਨੀ ਸੰਗਤ ਆਈ ਹੈ, ਕਿੰਨੇ ਮਿੱਤਰ ਦੋਸਤ ਕੈਸੇ ਸ਼ੁਭ ਚਿੰਤਕ ਸਾਰੇ ਆਏ ਹੋ, ਪਰਿਵਾਰ ਨੇ ਮਨ ਨੂੰ ਢੰਗ ਸਮਝੀ ਹੈ ਕਿ ਸਾਡੇ ਦੁੱਖ ਨੂੰ ਬਣਾਇਆ ਸਾਰਿਆਂ ਨੇ ਆ ਕੇ, ਸੋ ਗੁਰੂ ਰਹਿਮਤ ਕਰਨ ਕਿ ਪਰਿਵਾਰ ਨੂੰ ਅਕਾਇ ਅਤੇ ਅਸਹਿ ਚੱਲਣ ਦਾ ਚੱਲਣ ਦਾ ਇਹਨਾਂ ਨੂੰ ਬਲ ਉੱਤਮ ਸੁਭਾਅ ਬਖਸ਼ਿਸ਼ ਕਰਨ, ਤਾਂ ਕਿ ਇਸ ਵਿਖਰੇ ਸਮੇਂ ਦੇ ਵਿੱਚੋਂ ਔਖੇ ਸਮੇਂ 'ਚੋਂ ਪਰਿਵਾਰ ਅੱਗੇ ਲੰਘ ਸਕੇ। ਔਰ ਜਿਹੜੀਆਂ ਆਸਾਂ ਅਤੇ ਉਮੀਦਾਂ ਪਰਿਵਾਰ ਦੇ ਮਨ ਵਿੱਚ ਗੁਰੂ ਰਹਿਮਤ ਕਰਨ ਕਿ ਆਉਣ ਵਾਲਾ ਸਮਾਂ ਇਹਨੇ ਵੀ ਚੰਗਾ ਆਵੇ, ਖੁਸ਼ੀਆਂ ਵਾਲਾ ਆਵੇ, ਇੰਨੀਆਂ ਕੁਝ ਬੇਨਤੀਆਂ ਕਰਦਾ ਹੋਇਆ ਸਰਦਾਰ ਪ੍ਰੀਤਮ ਸਿੰਘ ਜੀ ਵੱਲੋਂ, ਸਰਪੰਚ ਸਾਹਿਬ ਸਾਹਿਬ ਬਲਦੇਵ ਸਿੰਘ ਜੀ, ਸਾਰੇ ਪਰਿਵਾਰ ਵੱਲੋਂ, ਜਿੰਨੇ ਵੀ ਤੁਸੀਂ ਸਤਿਕਾਰ ਨਾਲ ਭੈਣ ਅਤੇ ਭਰਾ ਆਏ ਹੋ, ਗੁਰੂ ਗੋਬਿੰਦ ਸਾਹਿਬ ਸਿੰਘ ਬਿਠਾਈ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਚੁੱਕਾਂ ਦੀ ਖਿਮਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।